मैं ताड़ा मेजबान डॉक्टर मलिक इस शो दे विच जड़ा ताड़े आस्ते पेश किया जांदा है अकाल चैनल ते एवरी सैटरडे दी शाम 7 बजे तो लैके 8 बजे तक। इस शो दे विच मैं ताड़ी लाइव कॉल्स लेंगा। अगर ताड़ा कोई मसला है या ताड़ी को प्रॉब्लम है या तुसी को सलाह लब रहे हो जड़ी के इमिग्रेशन तो रिलेटेड है तो तुसी इस प्रोग्राम में फोन करके लाइव एडवाइस ले सकोगे। जदू तुसी फोन करो तो ट्राई करो कि ताड़े टीवी नी आवाज थोड़ी जी कट हो। व्यक्ति आज दे पहले कॉलर कौन ने जी? हेलो जी। हेलो भाजी सत श्रीकाल मालक साहब जी। सत श्रीकाल। हेलो भाजी मैं पूछना सी जेड़ा मेरा हस्बैंड हैगा तां अगे भी गल कीती सी जिदा उन्होंने जेड़ा उन्होंने लैटर आंदा हुंदा ओह एक्नॉलेजमेंट लैटर ओह आ गया सीगा। ठीक है। ते उन्होंने बच्ची ते अपनी ते केस लाया सीगा जिदा ओवर स्टे सीगे ते बाद दे विच उन्होंने जेड़ा जेड़ा फिंगरप्रिंट्स दा लैटर आना ओह अजे तक आया नहीं हैगा। मैं पूछना हैगा ओह किन्ने क चिर ते उस तों बाद च आ सकदा ते इन्हां नूं किन्ना क टाइम इत्थे रहण नूं किन्ना क टाइम बाद होर जेड़े पेपर वर्क उन्हां दे रेडी होणगे इसलिए कोई 3 to 4 महीने एजुकेशन लग जाने ते तुसी ये करो कि जस्ट वेट करो ते देखो कि फिंगरप्रिंट्स उन्होंने कदू उन्हें बायोमेट्रिक्स ऐसे कदू बुलाने लेकिन चांसेस हैं कि होर शायद 2 to 3 वीक च तानू कोई डेट आ जाएगी ते जदों आ जाओगी ते फिर इन्हें जाके नियरेस्ट जेड़ा पोस्ट ऑफिस है उत्थे जाके फिंगरप्रिंट्स देने ते वो थोड़ी बहुत फी भी चार्ज करेंगे उस तो बाद फिर तेरे केस ते कंसीडर करेंगे। ते अगर ते तुसी गुड्डी ने बेसिस ते इत्थे रह रहे तो उसे च डिपेंड है कि इमीग्रेशन वाले के कंसीडर करेंगे उसे च काफी सारी चीजें कंसीडर करके फिर इस विच डिसीजन कर देंगे। ताड़ी कॉल दा शुक्रिया। तुसी भी अगर कोई कॉल करना चाहो इस प्रोग्राम विच ते जेड़ा नंबर तुहानू टीवी ते इसलिए दिस रहा दिख रहे वेख रहे हो टेलीफोन स्क्रीन ते उस नंबर ते तुसी फोन करके मेरे तो लाइव एडवाइस ले सकोगे। ट्राई करो कि जदों ताड़ी कॉल मिल जाए तो उसले तुसी टीवी नी आवाज जेड़ी उसले कम करदे करो धीमी करदे करो। वेखते हां साडे अगले कॉलर कौन ने जी? हेलो। हेलो जी। सत्श्रीकाल जी। जी सत्श्रीकाल। अच्छा करो कि इसनूं जितना जल्दी हो सके अगे कोर्ट विच लै जाओ। अगर तुहानूं जी अगर तुहानूं अपील ना राइट मिल गया तो अपील करो। अगर अपील ना राइट नहीं मिलिया तो फिर इसनूं हाई कोर्ट विच लै जाओ। फिर हाई कोर्ट ही तुहाडा केस कंसीडर करके उत्थों इस तरह फैसला हाँ या ना करेंगे लेकिन तुहाडे ज्यादा चांसेस हैं कि तुहाडे हक च हो जाना चाहिए ना क्योंकि 2012 विच एक कानून बन गया सी कि 7 साल बाद इत्थे स्टे लग जाना। कल दा शुक्रिया। वेखते हैं अगले कॉलर कौन ने जी? हेलो जी। हेलो जी। जी मेरा ना मैं लंदन तो गल कर रहा है। मेरा कजन नो ने अप्लाई किया था स्टूडेंट वीजे से सी एस ए ते उन्दी एप्लीकेशन गई थी मगर उन्दा कहंदे ने कि सर तुसी जे इंग्लिश लैंग्वेज दा टेस्ट किया तो एक ओ कैंसल कर दिता ते इस गल नू उनके घर तो उनके लै गए ने उन्होंने लै गए जी। हाँ। अच्छा फिर अचानक होम मार्शल छापे मार के 300 तो ज्यादा स्टूडेंट नू फड़ लिया ने तो 300 बड़ी तादाद है एक दिन चुने ने सारे नू फड़ लिया कि जी ताड़े जेड़े सर्टिफिकेट सही नहीं ने वो जाली ने तो इस च साड़ा ये वर्षन है कि सर्टिफिकेट तो उन्हें कॉलेज दी चुकी थे जिन्हें गवर्नमेंट इतने परमिशन दी थी तो रन कर रहे सन। तो अगर कॉलेज ना कोई फॉल्ट है तो उसी स्टूडेंट क्यों सफर करन तो जेड़ी एप्लीकेशन वो ताड़ी पेंडिंग है तो उस समय कोई ना कोई डिसीजन करेंगे। तुसी ये करो नंबर वन इसने टेंपरेरी एडमिशन वास्ते अप्लाई कर दियो कि जी इसनूं छोड़ दियो। अगर ओ नहीं छोड़ने तो फिर कोर्ट विच बेल अप्लाई करो चांसेस हैं कि ताड़ी ये बेल ते बाहर आ जाएगा। ताड़ी कॉल दा शुक्रिया। वेखते हैं नेक्स्ट कॉलर कौन ने जी? हां जी मेरी कॉल ड्रॉप हो गई सी। मैं पूछ रही सी कि जो रिफ्यूजल आया ना तो उन्होंने ओदी अपील दा राइट भी नहीं दित्ता और उन्होंने कहा कि 12 तारीख तक 12 मई तक तुसी अपने डिपार्चर दे पेपर बना लो।
ਠੀਕ ਹੈ ਮੈਂ ਸਮਝ ਗਿਆ ਵਕੀਲ ਨੇ ਲੈਟਰ ਦੇ ਦਿੱਤਾ ਉਹਨੂੰ ਭੇਜਤਾ ਕਿ ਸਾਨੂੰ 21 ਦਿਨ ਚ ਤੁਹਾਡਾ ਜਵਾਬ ਚਾਹੀਦਾ ਨਹੀਂ ਤਾਂ ਅਸੀਂ ਹਾਈਕੋਰਟ ਲੈ ਕੇ ਜਾਣਾ जी ताड़ी काल का शुक्रिया उन्हें कोई जवाब नहीं देंगे वकील नूं ते तुसी ये करो कि जितना जल्दी हो सके इसनूं हाईकोर्ट ही ले जाओ क्योंकि हम असनी ये ट्राई होनी है कि किसे तां ताड़ी जड़ी लिमिट है हाईकोर्ट की 90 दिन वो खत्म हो जाए ते तुसी ये करो कि तैयार होके ते उसनूं हाईकोर्ट ही ले जाओ ताड़े चांसेस ने कि हाईकोर्ट जो ताड़े आके फैसला हो जाएगा ते जितना जल्दी हो सके मेरी एडवाइस ही है कि इसनूं हाईकोर्ट ही ले जाओ ताड़ी काल का शुक्रिया वेखदे हां साढ़े अगले कालर कौन ने जी हैलो हैलो जी हैलो सत श्री अकाल साहब जी सत श्री अकाल शुक्रिया पहली गल जो हेयरिंग हो जाए तदो तीन चार वीक मैक्सिमम डिसीजन आ जाना है दो महीने हो गए डिसीजन नहीं आया बहरहाल आ जाना चाहना सी तुसी कोर्ट फोन करके इनक्वायरी भी कर सकते हो कि जी डिसीजन कदों तक एक्सपेक्टेड है क्योंकि आम तौर पर 5-6 वीक मैक्सिमम डिसीजन आ जाना बहुत घट होना है कि 2 महीने तो ज्यादा हो जाए तुसी कोर्ट तो चेक कर लियो चूंकि ताड़ी अपील ना जड़ा डिसीजन रिजर्व है अगर बच्चा ओवर 18 भी हो गया तो इस ना ताड़ी ते कोई फर्क नहीं पेगा ताड़ी कॉल का शुक्रिया व्यक्ति नेक्स्ट कॉलर कौन ने जी हेलो हेलो Hi, I want to ask a question to you. Basically, I was married in India first, and I had some complications with my partner in India. But I went to a solicitor here, asked for your advice if I needed to get separated or needed to get divorced. She goes, I don't need to divorce my first partner to marry someone in the UK. Now, I've made the mistake of marrying the second person without getting divorced to the first one. Okay. And I need to know, how can I resolve the problem? Do I have to annul my marriage in the UK or do I have to go back to India and dissolve my relationship there? Thank you for your call. Basically, Indian marriage, basically, if somebody marries in India or Pakistan, because those marriages are accepted in the UK, so that's the reason those marriages are valid under UK law. So if you are married in India, so whether person comes to the UK or not, so without getting divorced, you can't marry again. So that's a basically criminal offense. You should have done that one. So you can apply for nullity as soon as possible. Thank you for the call. Vekhtiya, sorry, next caller, kaun ne? Ji. हेलो जी हेलो जी हेलो जी मैं ना वकील ना गल करनी सी वीरे जी गल करो जी गल करनी जी मैं यही पूछना सी ताडे कोलो जी कि एदा मेरा नेफ्यू आ ओनू 7 महीने हुए आ एक्सपोज वीजे ते आया सी दी वाइफ ने बुलाया सीगा ओनू ठीक है ते ओने ना कुड़ी जिद्दन दी आई आ ओ मुंडे नु बस तंग ही करदी आ ते ओने हुण इनू मुंडे नु घरों कढ दित्ता पासपोर्ट आप रख लिया अच्छा मुंडे नु ना कोई बहुत ज्यादा तंग कर दे सी पासपोर्ट रख लिया ता घरों कढ दित्ता है ना मुंडे नु घर दी चाबी दिंदे सीगे अच्छा गल टेलीफोन ते ता ज्यादा हुंदियां करके लाइव आपा करदे आ कि हुण ओ की कर सकदा है जी ताड़ी कॉल दा शुक्रिया और ज्यादा बेहतर है तुसी कंप्रोमाइज करवा दियो ज्यादा चंगी गल है क्योंकि रूल्स ए कहने के अगर मैरिज खत्म हो जाए यानी दो इकट्ठे रहना छोड़ देन अगर वाइफ कंप्लेंट कर देगी इमीग्रेशन वाली को उसका वीजा कैंसिल कर देंगे लेकिन जब वो वीजा कैंसिल करेंगे इसनु अपील ना राइट जरूर मिलेगा यानी कि वीजा कैंसिल करके तो कहेंगे नेक्स्ट डे चले जाओ बल्कि इसनु अपील ना चांस मिलेगा ज्यादा बेहतर यह है कि कोई कंप्रोमाइज वगैरह नहीं ट्राई करो वरना प्रॉब्लम हो जाओगी कॉल का शुक्रिया वेख दिया नेक्स्ट कॉलर कौन ने जी हेलो जी जी तुसे गल करो मैं लगना के टेलीफोन ते शायद टीवी देख रहे हैं गल नहीं कर रहे हैं मैं ताड़ी कॉल ड्रॉप करना पेगी वेख दिया अगले कॉलर कौन ने जी जी सत श्री अकाल जी जी सत श्री अकाल मैं वकील साहब जी अगर तुहाडे कोल इक सवाल पुछिया सी भी मेरे वाइफ दा जिहड़ा वीजा कैंसल हो गया सी तो मैं ओ परमानेंट वासा ना मकाना चाहुंदा सी ते उहनां ना कर दित्ती इंग्लिश दा एग्जाम लग गया मैं हुण तुहाडे तों पुछना चाहुंदा वी मैं जे जवाब पेपर भेजा अपना होल्ड वास्ते होणा वास्ते 6 महीने वास्ते ते ओह वीजा मिल सकदा है जां नहीं मिल सकदा डिपेंड है कि इमीग्रेशन वाले क्या देखेंगे अगर तो जेन्युइन समझ लेन के हॉलीडे वास्ते आ रहे हैं तो फिर तो चांसेस देन लेकिन अगर कोई आदमी पहली दफा सेटलमेंट अप्लाई कर रहा है वो वीजा रिफ्यूज हो जाए फिर दूसरी दफा आदमी कहे कि नहीं जी मैं उन पक्का नहीं जाना मैं कच्चा जाना वो आम तौर पर भी बिलीव नहीं करने लेकिन फिर भी तुसी ट्राई करके देख लो बाद का तो दे भी देने ते अप्लाई करो कि जो 5-6 वीक हॉलीडे वास्ते आएंगे तो शायद उनको वीजा मिल जाए कल का शुक्रिया व्यक्ति नेक्स्ट कॉलर कौन ने जी हेलो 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 मैं लाइव शो ते गल करनी सी जी बिल्कुल गल करो जी
ਮੇਰਾ ਕੁਐਸਚਨ ਹੈ ਕਿ ਹੁਣ ਜਿਸ ਤਰ੍ਹਾਂ ਵਿਜ਼ਟਰ ਵੀਜ਼ੇ ਦੀ ਅਪੀਲ ਬੰਦ ਕਰ ਦਿੱਤੀ ਹੋਈ ਆ ਜੀ ਹਾਂ ਤੇ ਉਹਦੇ ਵਾਸਤੇ ਜਿੱਦਾਂ ਕਿ ਮੈਂ ਹੁਣ ਆਪਣੀ ਮੋਮ ਨੂੰ ਜਿੱਦਾਂ ਸਪੋਂਸਰ ਪਾਉਣੀ ਆ ਤੇ ਜੇ ਵੀਜ਼ਾ ਰਿਫਿਊਜ਼ ਕਰਦੇ ਆ ਤੇ ਫਿਰ ਉਹਦੇ ਕੀ ਚਾਂਸਿਸ ਆ ਕਿ ਕਿੱਦਾਂ ਕਿ ਉਹਦਾ ਅਪੀਲ ਦਾ ਨਹੀਂ ਰਾਈਟ ਤੇ ਫਿਰ ਕਿੱਦਾਂ जी ताड़ी कल का शुक्रिया इन्हें असले पिछले साल अपील का राइट खत्म कर दिता सी लेकिन ह्यूमन राइट्स के तहत लिमिटेड राइट ऑफ अपील हासिल है ਤੁਸੀਂ ਇਹ ਕਰੋ ਐਪਲੀਕੇਸ਼ਨ ਕਰਦੇ ਹੋ ਅਗਰ ਕਿਸੇ ਵਜ੍ਹਾ ਨਾਲ ਨਾ ਹੋ ਜਾਣੀ ਹੈ ਤੇ ਚੂੰਕਿ ਉਹ ਲਿਮਿਟਿਡ ਰਾਈਟ ਆਫ ਅਪੀਲ ਹਾਸਲ ਹੋਏਗਾ ਉਹ ਸਿਰਫ ਹਿਊਮਨ ਰਾਈਟਸ ਨੇ ਕੇਸਿਸ ਜੋ ਕੇਸਿਸ ਹੋਣਾ ਤੇ ਤੁਸੀਂ ਇਸ ਗਰਾਊਂਡ ਤੇ ਐਪਲੀਕੇਸ਼ਨ ਕਰ ਸਕਦੇ ਹੋ ਕਿ ਮੇਰਾ ਕੇਸ ਜਿਹੜਾ ਮੰਮੀ ਨਾ ਉਹ ਹਿਊਮਨ ਰਾਈਟਸ ਤੇ ਜਾਣਾ ਤੇ ਅਪੀਲ ਕਰ ਸਕੋਗੇ ਕਿਉਂਕਿ ਲਿਮਿਟਿਡ ਰਾਈਟ ਆਫ ਅਪੀਲ ਤੁਹਾਨੂੰ ਹਾਸਲ ਹੋਏਗਾ ਤੇ ਐਪਲੀਕੇਸ਼ਨ ਕਰ ਲਿਓ ਜਦੋਂ ਰਿਫਿਊਜ਼ ਹੋ ਜਾਏ ਫਿਰ ਕਿਸੇ ਵਕੀਲ ਤੋਂ ਐਡਵਾਈਸ ਲੈ ਲੈਣੀ ਹੈ ਕੱਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਹਾਂਜੀ ਮਲਿਕ ਸਾਹਿਬ ਜੀ ਹਾਂਜੀ ਸਰ ਮੈਂ ਐਡਵਾਈਸ ਲੈਣੀ ਸੀਗੀ ਵੀ ਜਿੱਦਾਂ ਮੇਰੀ ਸਿਸਟਰ ਇੱਥੇ ਆਈ ਹੈ ਵਿਜ਼ਟਰ ਵੀਜ਼ੇ ਤੇ ਤੇ ਉਹਦੀ ਮੈਰਿਜ ਵਾਸਤੇ ਮੈਂ ਲੜਕਾ ਦੇਖਿਆ ਸੀਗਾ ਤੇ ਉਹਦਾ ਵਿਆਹ ਉਹ ਲੜਕੇ ਹੋਏ ਚਾਹੁੰਦੇ ਇੱਥੇ ਕਰਨਾ ਤੇ ਉਹ ਫਿਰ ਮੈਂ ਇੱਥੇ ਸੋਚਦਾ ਵਿਆਹ ਵਿਜ਼ਟਰ ਵੀਜ਼ੇ ਤੇ ਵਿਆਹ ਕਰਾ ਸਕਦੀ ਆ ਜਾਂ ਕਿੱਦਾਂ ਜੀ ਤੁਹਾਡੀ ਕੱਲ ਦਾ ਸ਼ੁਕਰੀਆ ਇਸੀ ਚ ਕਿ ਵਿਜ਼ਟਰ ਵੀਜ਼ੇ ਤੇ ਵਿਆਹ ਤੇ ਹੋ ਸਕੂਗਾ ਲੇਕਿਨ ਬਾਅਦ ਦੀ ਪ੍ਰੋਬਲਮ ਖੜੀ ਹੋ ਜਾਏਗੀ ਕਿਉਂਕਿ ਪਹਿਲੀ ਗੱਲ ਹੈ ਕਿ ਜਿਹੜੇ ਲੋਕੀ ਵਿਜ਼ਟਰ ਵੀਜ਼ੇ ਤੇ ਆਣ ਉਹ ਇਥੋਂ ਮੈਰਿਜ ਤੇ ਚਾਈਨੀ ਵੀਜ਼ਾ ਕਰਵਾ ਸਕਦੇ ਹਨ ਤੇ ਉਹਨੇ ਇੱਕ ਨੂੰ ਇਥੋਂ ਵਾਪਸ ਜਾਣਾ ਪਏਗਾ ਅਗਰ ਵਾਪਸ ਗਏ ਤਾਂ ਉਥੋਂ ਮੈਰਿਜ ਨਹੀਂ ਬੇਸ ਤੇ ਅਪਲਾਈ ਕੀਤਾ ਤਾਂ ਉਹ ਕਹਿਣਗੇ ਕਿ ਜੀ ਤੁਸੀਂ ਤਾਂ ਯੂ ਕੇ ਵਿਜ਼ਟਰ ਵਾਸਤੇ ਗਏ ਸੋ ਤਾਂ ਉੱਥੇ ਜਾ ਕੇ ਉਸੇ ਵਿਆਹ ਕਿਉਂ ਕੀਤਾ ਤੁਸੀਂ ਜਦੋਂ ਵੀਜ਼ਾ ਲਿਆ ਸਾਰੇ ਤੁਸੀਂ ਸਹੀ ਗੱਲ ਨਹੀਂ ਦੱਸੀ ਇਹ ਫਿਰ ਬਾਅਦ ਦੀ ਪ੍ਰੋਬਲਮ ਖੜੀ ਹੋ ਜਾਊਗੀ ਤੇ ਤੁਸੀਂ ਇਹ ਕਰ ਸਕਦੇ ਹੋ ਕਿ ਇੱਥੇ ਰਿਲੀਜੀਅਸ ਮੈਰਿਜ ਗੁਰਦੁਆਰੇ 'ਚ ਕਰ ਲਿਓ ਇੰਗਲਿਸ਼ ਮੈਰਿਜ ਰਜਿਸਟਰ ਨਾ ਕਰੋ ਉਹ ਫਿਰ ਇੰਡੀਆ ਜਾ ਕੇ ਪ੍ਰੋਪਰ ਜਿਹੜੀ ਰਜਿਸਟ੍ਰੇਸ਼ਨ ਉਹ ਕਰਕੇ ਫਿਰ ਉੱਥੋਂ ਐਪਲੀਕੇਸ਼ਨ ਕਰੋ ਫਿਰ ਕੋਈ ਪ੍ਰੋਬਲਮ ਨਹੀਂ ਹੋਊਗੀ ਕੱਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਮੈਂ ਤੁਹਾਨੂੰ ਪੁੱਛਣਾ ਸੀ ਕਿ ਜਿੱਦਾਂ ਸਾਡਾ ਨਾ ਕੇਸ ਹੋ ਗਿਆ ਸੀਗਾ 7 ਸਾਲ ਦੇ ਬੇਸਿਸ ਤੇ ਨਾ ਠੀਕ ਆ ਤੇ ਸਾਨੂੰ ਜਿੱਦਾਂ ਅਪੀਲ ਵੀ ਆ ਗਈ ਸੀਗੀ ਤੇ ਅਸੀਂ ਕੋਰਟ ਵੀ ਹੋ ਆਏ ਹਾਂ ਤੇ ਹੁਣ ਸਾਨੂੰ ਜਵਾਬ ਕਿੰਨੇ ਟਾਈਮ ਤੱਕ ਆਏਗਾ ਜੀ ਜਦੋਂ ਤੁਹਾਡੀ ਹੇਅਰਿੰਗ ਹੋ ਜਾਏ ਤਾਂ ਉਸ ਤੋਂ ਐਨੀ ਟਾਈਮ ਉਸ ਤੋਂ ਬਾਅਦ ਜਵਾਬ ਆ ਜਾਣਾ ਕਿਉਂਕਿ ਫਿਰ ਜੱਜ ਇੱਕ ਫੈਸਲਾ ਲਿਖ ਕੇ ਤੁਹਾਨੂੰ ਭੇਜਣਾ ਹੈ ਬਾਜ਼ਕਾਤ ਵੀਕ ਚ ਆ ਜਾਣਾ ਬਾਜ਼ਕਾਤ 2-4 ਵੀਕ ਚ ਲੱਗ ਜਾਣਾ ਬਾਜ਼ਕਾਤ 2 ਮਹੀਨੇ ਵੀ ਹੋ ਜਾਣੇ ਤੇ ਡਿਪੈਂਡ ਹੈ ਜੱਜ ਤੇ ਲੇਕਿਨ ਆਮ ਤੌਰ ਪਰ 2-3 ਵੀਕ ਵਿੱਚ ਤੁਹਾਡਾ ਡਿਸੀਜਨ ਆ ਜਾਣਾ ਚਾਹੀਦਾ ਤੇ ਐਵੇਂ ਲੱਗਣਾ ਕਿ ਤੁਹਾਡੇ ਹੱਕ ਵਿੱਚ ਡਿਸੀਜਨ ਹੋ ਜਾਏਗਾ ਕਿਉਂਕਿ ਕਾਨੂੰਨ ਬਣ ਗਿਆ ਸੀ ਕਿ ਅਗਰ ਕੋਈ 7 ਸਾਲ ਯੂਕੇ ਰਹਿ ਜਾਏ ਉਸ ਨੂੰ ਤਾਂ ਸਟੇ ਮਿਲ ਜਾਏ ਤੇ ਚਾਂਸਿਸ ਨੇ ਤੁਹਾਡੇ ਕਿ ਤੁਹਾਡਾ ਹੱਕ ਵਿੱਚ ਫੈਸਲਾ ਹੋ ਜਾਏਗਾ ਲੇਕਿਨ ਵੇਟ ਕਰੋ ਤੇ ਆਮ ਤੌਰ ਪਰ ਜਿਹੜਾ ਇਸ ਦਾ ਡਿਸੀਜਨ ਹੈ ਉਹ 2-3 ਵੀਕ ਵਿੱਚ ਆ ਜਾਣਾ ਤੁਹਾਡੀ ਕੱਲ ਦਾ ਸ਼ੁਕਰੀਆ ਵੇਖਦੇ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਹਾਂ ਜੀ ਮਲਿਕ ਸਾਹਿਬ ਇੱਕ ਕੁਐਸਚਨ ਪੁੱਛਣਾ ਸੀ ਤੁਹਾਡੇ ਕੋਲੋਂ ਜੀ ਅੱਛਾ ਮੇਰੀ ਪੰਜਾਬੀ ਇਤਨੀ ਚ ਨਹੀਂ ਉਰਦੂ ਵਿੱਚ ਗੱਲ ਕਰ ਸਾਂ ਅੱਛਾ ਐਸਾ ਹੈ ਨਾ ਕਿ ਮੇਰੇ 10 ਸਾਲ ਯਹਾਂ ਪੇ ਪੂਰੇ ਹੋ ਗਏ ਔਰ ਮੈਂ ਜੋ ਹੈ ਨਾ ਅਭੀ ਮੇਰੇ ਪੁਆਇੰਟਸ ਹੈ 3 ਪੁਆਇੰਟਸ ਹੈ ਡਰਾਈਵਿੰਗ ਲਾਇਸੈਂਸ ਤੇ ਔਰ 300 ਪਾਉਂਡ ਜੋ ਹੈ ਨਾ ਟਾਇਰ ਕੇ ਉਪਰ ਵੋ ਕੋਰਟ ਫੀ ਕੋਰਟ ਨੇ ਫਾਈਨ ਵੀ ਕੀਆ ਥਾ ਤੋ ਕਿਆ ਮੇਰਾ ਇਨਡੈਫੀਨਿਟ ਹੋ ਸਕਦਾ ਇਸ ਬੇਸ ਪੇ ਜਾਂ ਜੋ ਹੈ ਵੋ ਰਿਫਿਊਜ਼ ਕਰੇਂਗੇ ਮੁਝ ਐਕਸਟੈਂਸ਼ਨ ਦੇਗੇ ਅਗਰ ਐਕਸਟੈਂਸ਼ਨ ਮੈਂ ਕਦੇ ਅਪਲਾਈ ਕਰਤਾ ਹੂੰ ਲੋਕ ਰੈਜ਼ੀਡੈਂਸ ਕੇ ਉਪਰ ਅਪਲੀਕੇਸ਼ਨ ਪੇ ਕੋਈ ਅਸਰ ਨਹੀਂ ਪੜੇਗਾ ਲੇਕਿਨ ਜਬ ਇੰਡੈਫੀਨਿਟ ਸਟੇ ਮਿਲਣੇ ਕੇ ਬਾਅਦ ਨੈਸ਼ਨੈਲਿਟੀ ਕੇ ਲਈ ਅਪਲਾਈ ਕਰੇਂਗੇ ਉਸ ਵਕਤ ਇਸ ਕੇ ਉਪਰ ਅਸਰ ਪੜੇਗਾ ਕਿਉਂਕਿ ਜਬ ਇਹ ਅਫੈਂਸ ਹੁਆ ਥਾ ਜਾਂ ਆਪਕੋ ਕੋਰਟ ਸੇ ਕਨਵਿਕਸ਼ਨ ਹੋਈ ਸੀ ਉਸਕੇ 3 ਸਾਲ ਤੱਕ ਆਪ ਨੈਸ਼ਨੈਲਿਟੀ ਅਪਲਾਈ ਨਹੀਂ ਕਰ ਸਕੇਂਗੇ ਬਾਕੀ ਇੰਡੈਫੀਨਿਟ ਸਟੇ ਕੇ ਆਪ ਅਪਲੀਕੇਸ਼ਨ ਕਰਦੇ ਇਸ ਤੇ ਕੋਈ ਅਸਰ ਨਹੀਂ ਪੜੇਗਾ ਵਿਅਕਤੀ ਸਾਡੇ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਹੈਲੋ ਹਾਂਜੀ ਮਲਿਕ ਜੀ ਜੀ ਹਾਂਜੀ ਸਰ ਮੈਂ ਪਤਾ ਕਰਨਾ ਸੀ ਵੀ ਜਿੱਦਾਂ ਮੇਰੀ ਮਦਰ ਦੀ ਉਮਰ 64 ਆ ਤੇ ਉਹ ਓਲਡ ਆ ਵੀ ਜਿੱਦਾਂ ਮੇਰੇ ਫਾਦਰ ਦੀ ਡੈਥ ਹੋ ਗਈ ਉਹ ਮਦਰ ਮੈਂ 2 ਵਾਰੀ ਵਿਜ਼ਟਰ ਵੀਜ਼ੇ ਤੇ ਇੱਥੇ ਸੱਤੀ ਆ ਤੇ ਮੈਂ ਉਹਦਾ ਹੁਣ ਪਰਮਾਨੈਂਟਲੀ ਅਪਲਾਈ ਕਰਨਾ ਚਾਹੁੰਦਾ ਹਾਂ ਜੀ ਉਸ ਵਾਸਤੇ ਹੁਣ ਰੂਲ ਥੋੜੇ ਜਿਹੇ ਟਫ ਹੋ ਗਏ ਥੋੜੇ ਸਖਤ ਹੋ ਗਏ ਅਗਰ ਤਾਂ ਉਹਨਾਂ ਦੀ ਹੈਲਥ ਠੀਕ ਨਹੀਂ ਹੈ ਤੇ ਫਿਰ ਤੋਂ ਆ ਸਕਣ ਕਿਉਂਕਿ ਇਸ ਤਰ੍ਹਾਂ ਰੂਲ ਕਹਿੰਦੇ ਕਿ ਅਗਰ ਕਿਸੇ ਬੰਦੇ ਕੀ ਕੇਅਰ ਨਹੀਂ ਲੋੜ ਹੈ ਕੰਸਟੈਂਟ ਕੇਅਰ ਨਹੀਂ ਯਾਨੀ ਉਹ ਬੈੱਡ ਬਾਉਂਡ ਨੇ ਉੱਠ ਨਹੀਂ ਸਕਣ ਕਿਸੇ ਆਦਮੀ ਨੇ ਲੁੱਕ ਆਫਟਰ ਨਹੀਂ ਲੋੜ ਹੈ ਤੇ ਫਿਰ ਉੱਥੇ ਕੋਈ ਆਦਮੀ ਲੁੱਕ ਆਫਟਰ ਵਾਸਤੇ ਨਹੀਂ ਹੈ ਤਾਂ ਉਹ ਫਿਰ ਐਪਲੀਕੇਸ਼ਨ ਕਰ ਸਕਦਾ ਲੇਕਿਨ ਹੈਲਥ ਗਰਾਊਂਡ ਤੇ ਖਾਲੀ ਅਪਲਾਈ ਕਰ ਸਕਦੇ ਨੇ ਦੂਸਰਾ ਫਿਰ ਇਹ ਚਾਂਸ ਹੈ ਜਦੋਂ ਉਹਨਾਂ ਦੀ ਏਜ 65 ਤੋਂ ਜ਼ਿਆਦਾ ਹੋ ਜਾਏ ਅਗਰ ਇੱਥੇ ਆ ਜਾਣ ਇੱਥੋਂ ਵੀ ਤੁਸੀਂ ਟਰਾਈ ਕਰ ਸਕਦੇ ਹੋ ਕੱਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਜੀ ਸਤਿ ਸ਼੍ਰੀ ਅਕਾਲ ਭਾਜੀ ਮੈਂ ਪੁੱਛਣਾ ਸੀ ਜਿੱਦਾਂ ਅਸੀਂ ਸਟੂਡੈਂਟ ਆਏ ਸੀ ਸਾਡੇ 2-3 ਵਾਰ ਕਾਲਜ ਬੰਦ ਹੋ ਗਿਆ ਹੁਣ ਜਿੱਥੇ ਸਾਨੂੰ ਪੜ੍ਹਦੇ ਸੀ ਉਹ ਵੀ ਕਾਲਜ ਬੰਦ ਹੋ ਗਿਆ ਹੁਣ ਸਾਡੇ ਕੋਲ ਕੁਛ ਨਹੀਂ ਹੈਗਾ ਕੀ ਕਰ ਸਕਦੇ
ਜੀ ਤੁਹਾਡੇ ਕਾਲ ਦਾ ਸ਼ੁਕਰੀਆ ਹੁਣ ਇਹ ਕਰ ਸਕਦੇ ਹੋ ਕਿ ਨਵੇਂ ਕਾਲਜ ਐਡਮਿਸ਼ਨ ਲੈ ਕੇ ਤੇ ਨਿਊ ਵੀਜ਼ੇ ਵਾਸਤੇ ਅਪਲਾਈ ਕਰੋ ਕਿਉਂਕਿ ਰੂਲ ਇਹ ਕਹਿੰਦੇ ਨੇ ਕਿ ਜਦੋਂ ਤੁਹਾਡਾ ਕਾਲਜ ਬੰਦ ਹੋ ਜਾਏ ਤਾਂ ਤੁਸੀਂ 60 ਦਿਨਾਂ ਦੇ ਅੰਦਰ ਅੰਦਰ ਨਏ ਕਾਲਜ ਐਡਮਿਸ਼ਨ ਲੈ ਕੇ ਨਿਊ ਐਪਲੀਕੇਸ਼ਨ ਦੇਣਾ ਪਏਗੀ ਤੇ ਤੁਸੀਂ ਇਹ ਕਰੋ ਕਿ ਜਿੱਦਾਂ ਜਲਦੀ ਹੋ ਸਕੇ ਕਿਸੇ ਨਏ ਕਾਲਜ ਐਡਮਿਸ਼ਨ ਲੈ ਕੇ ਤੇ ਨਏ ਵੀਜ਼ੇ ਵਾਸਤੇ ਅਪਲਾਈ ਕਰੋ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਮਲਿਕ ਜੀ ਮੈਂ ਪੁੱਛਣਾ ਸੀਗਾ ਜੀ ਜੀ ਮੇਰਾ ਨਾ ਬ੍ਰਦਰ ਇਨ ਲਾਅ ਇੰਡੀਆ ਤੋਂ ਆਇਆ ਜੀ ਇੱਥੇ ਸਟੂਡੈਂਟ ਵੀਜ਼ੇ ਤੇ ਅੱਛਾ ਤੇ ਉਹਨੇ ਯੂਰਪ ਦੇ ਵਿੱਚ ਕੁੜੀ ਹੈਗੀ ਉਹਨਾਂ ਵਿਆਹ ਕਰਾਉਣਾ ਜੀ ਠੀਕ ਤੇ ਉਹਦਾ ਵੀਜ਼ਾ ਜਿੱਦਾਂ ਐਕਸਪਾਇਰ ਹੋ ਗਿਆ ਤੇ ਉਹਨੂੰ ਕੀ ਚਾਹੀਦੀ ਫਾਰਮੈਲਿਟੀ ਜੀ ਅਗਰ ਤਾਂ ਵੀਜ਼ਾ ਐਕਸਪਾਇਰ ਹੋ ਗਿਆ ਫਿਰ ਤਾਂ ਕਾਫੀ ਪ੍ਰੋਬਲਮ ਹੋ ਜਾਊਗੀ ਕਿਉਂਕਿ ਜਦੋਂ ਉਹ ਮੈਰਿਜ ਵਾਸਤੇ ਜਾਏਗਾ ਤਾਂ ਚਾਂਸ ਨੇ ਕਿ ਉੱਥੋਂ ਇਮੀਗ੍ਰੇਸ਼ਨ ਵਾਲੇ ਆ ਜਾਣਗੇ ਉਸ ਨੂੰ ਫੜ ਲੈਣਗੇ ਤੇ ਦੂਸਰਾ ਜਿਹੜੀ ਲੜਕੀ ਹੈ ਅਗਰ ਤੋਂ ਇੱਥੇ 6 ਮਹੀਨੇ ਤੋਂ ਜ਼ਿਆਦਾ ਕੰਮ ਕਰ ਰਹੀ ਹੈ ਤਾਂ ਤੁਸੀਂ ਕਿਸੇ ਵਕੀਲ ਨਾਲ ਪਹਿਲੇ ਮਸ਼ਵਰਾ ਕਰ ਲਿਓ ਉਸ ਤੋਂ ਬਾਅਦ ਪਹਿਲੇ ਇਹਨਾਂ ਨਾਲ ਸਟੇ ਰੈਗੂਲਰਾਈਜ਼ ਕਰਵਾ ਕੇ ਫਿਰ ਤੁਸੀਂ ਕਰ ਸਕਦੇ ਹੋ ਮੈਰਿਜ ਵੈਸੇ ਅਗਰ ਮੈਰਿਜ ਵਾਸਤੇ ਜਾਓਗੇ ਤਾਂ ਉੱਥੋਂ ਫੜ ਲੈਣਗੇ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਹੈਲੋ ਸਲਾਮ ਅਲੈਕੁਮ ਜੀ ਵਾਲੇਕੁਮ ਸਲਾਮ ਜੀ ਮਲਿਕ ਸਾਹਿਬ ਮੈਂ ਪੁੱਛਣਾ ਸੀ ਕਿ ਮੈਂ ਦਰਖਾਸਤ ਪਾਈ ਸੀ ਤੇ ਮੇਰੀ ਇੱਥੇ ਵਾਈਫ ਬ੍ਰਿਟਿਸ਼ ਹੈਗੀ ਤੇ ਇੱਕ ਬੇਟੀ ਵੀ ਹੈ ਲੇਕਿਨ ਮੇਰਾ ਵੀਜ਼ਾ ਖਤਮ ਹੋਇਆ ਸੀ ਤੇ ਉਹ ਅਪੀਲਾਂ ਤੇ ਜਾਂਦੇ ਰਹੇ ਕੋਰਟ 'ਚ ਤੇ ਹੁਣ ਕੁਝ ਦਿਨ ਪਹਿਲੇ ਉਹ ਅਪੀਲ ਖਾਰਜ ਹੋ ਗਈ ਹੈ ਤੇ ਕਹਿੰਦੇ ਨੋ ਰਾਈਟ ਆਫ ਅਪੀਲ ਹੈ ਤੇ ਮਤਲਬ ਕਿ ਖਾਰਜ ਹੋ ਗਈ ਹੈ ਤੇ ਹੁਣ ਮੈਂ ਨਵੀਂ ਐਪਲੀਕੇਸ਼ਨ ਪਾ ਸਕਦਾ ਕਿ ਮੇਰੀ ਜਿਹੜੀ ਬੇਟੀ ਹੈ ਉਹ ਇੱਥੇ ਬ੍ਰਿਟਿਸ਼ ਬੋਰਨ ਹੈ ਜਿਤਨੀ ਜਲਦੀ ਹੋ ਸਕੇ ਤੁਸੀਂ ਆਪਣੀ ਡਾਟਰ ਨੀ ਬੇਚਦੇ ਆਪਣੀ ਗੁੱਡੀ ਨੀ ਬੇਚਦੇ ਐਪਲੀਕੇਸ਼ਨ ਪਾ ਸਕਦੇ ਹੋ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਹੈਲੋ ਜੀ ਹਾਂਜੀ ਮੈਂ ਪਹਿਲਾਂ ਵੀ ਫੋਨ ਕੀਤਾ ਸੀ ਇੱਕ ਮਿੰਟ ਪਹਿਲਾਂ ਹਾਂਜੀ ਜੀ ਤੇ ਮੈਂ ਗੱਲ ਪੂਰੀ ਨੀ ਹੋ ਸਕੀ ਤੇ ਹੁਣ ਮੈਂ ਪੁੱਛਣਾ ਸੀ ਜਿੱਦਾਂ ਤੁਸੀਂ ਕਹਿੰਦੇ ਸੀ ਜਿਹਨਾਂ ਦੇ ਕਾਲਜ ਬੰਦ ਹੋਏ ਉਹਨਾਂ ਨੂੰ ਕੁਛ ਦੇਣਗੇ ਲੀਵ ਵਗੈਰਾ 3 ਸਾਲ ਦੀ ਉਹ ਕਿੱਦਾਂ ਕੋਈ ਰੂਲ ਹੈ ਜਾਂ ਕੋਈ ਹੁਣ ਅਸੀਂ ਹੁਣ ਵੀ ਕੁਛ ਪਾ ਸਕਦੇ ਹਾਂ ਸਾਡੇ ਕਾਲਜ ਬੰਦ ਹੋ ਗਏ 2-3 ਵਾਰ ਜੀ ਤੁਹਾਡੀ ਕਾਲ ਦਾ ਸ਼ੁਕਰੀਆ ਅਸਲੇ ਚ ਪਿਛਲੇ ਕੁਝ ਅਰਸਾ ਪਹਿਲੇ ਫਿਊ ਵੀਕਸ ਪਹਿਲੇ ਮੇਰੀ ਇੱਕ ਲੰਬੀ ਮੁਲਾਕਾਤ ਹੋਈ ਸੀ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਤੇ ਇਹ ਪੁਆਇੰਟ ਮੈਂ ਉਠਾਇਆ ਸੀ ਉਹਨੇ ਨਾਲ ਕਿ ਉਹ ਜਿਹੜੇ ਕਾਲਜ ਬੰਦ ਹੋ ਗਏ ਹਨ ਜਿਹੜੇ ਸਟੂਡੈਂਟ ਫੀ ਪੇ ਕਰ ਚੁੱਕੇ ਹਨ ਇਹਨਾਂ ਨੂੰ ਕੋਈ ਨਾ ਕੋਈ ਕੰਪਨਸੇਸ਼ਨ ਮਿਲਣੀ ਚਾਹੀਦੀ ਜਾਂ ਕਮ ਅਜ਼ ਕਮ ਇਹਨੇ ਕਿ 3 ਸਾਲ ਨਾਲ ਸਟੇ ਦੇ ਦਿਓ ਕਿਉਂਕਿ ਬਾਕੀ ਕਈ ਕੰਟਰੀਜ਼ ਵਿੱਚ ਇਸ ਕਿਸਮ ਦੇ ਰੂਲਸ ਨੇ ਕਿ ਅਗਰ ਕੋਈ ਕਾਲਜ ਬੰਦ ਹੋ ਜਾਏ ਤਾਂ ਗੌਰਮੈਂਟ ਉਹਨਾਂ ਨੂੰ ਕੰਪਨਸੇਟ ਕਰਨੀ ਹੈ ਲੇਕਿਨ UK ਜਿਹਦਾ ਕੋਈ ਕਾਨੂੰਨ ਨਹੀਂ ਹੈ ਤਾਂ ਉਹਨੇ ਕਿਹਾ ਸੀ ਕਿ ਇਸ ਤੇ ਵਿਚਾਰ ਕਰਕੇ ਦੱਸਾਂਗੇ ਲੇਕਿਨ ਅਜੇ ਕੋਈ ਇਸ ਸਿਲਸਿਲੇ 'ਚ ਕਾਨੂੰਨ ਨਹੀਂ ਬਣਦਾ ਤਾਂ ਜ਼ਿਆਦਾ ਬਿਹਤਰ ਹੈ ਕਿ ਤੁਸੀਂ ਨਏ ਕਾਲਜ ਐਡਮਿਸ਼ਨ ਲੈ ਕੇ ਉਸ ਵਾਸਤੇ ਐਪਲੀਕੇਸ਼ਨ ਪਾ ਸਕਦੇ ਹੋ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਮੈਨੂੰ ਲੱਗਦਾ ਹੈ ਕਿ ਜਿਹੜੀ ਕਾਲ ਹੈ ਇਹ ਡ੍ਰਾਪ ਹੋ ਗਈ ਹੈ ਤੇ ਜਿਹੜੇ ਪਹਿਲੇ ਜਿਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਤੁਸੀਂ ਅਗਰ ਕੇਸ ਅਗਰ ਪਾਉਣਾ ਚਾਹੋ ਇਸ ਗਰਾਊਂਡ ਦੇ ਉੱਪਰ ਕਿ ਜੀ ਮੇਰੇ 3 ਕਾਲਜ ਬੰਦ ਹੋ ਗਏ ਮੇਰੇ ਕੋਲ ਹੁਣ ਪੈਸੇ ਨਹੀਂ ਰਹਿਣ ਇਹ ਗੌਰਮੈਂਟ ਦਾ ਫਾਲਟ ਸੀ ਕਿ ਉਹ ਕਾਲਜ ਅਗਰ ਬੰਦ ਹੋਣੇ ਤੇ ਇਸ ਦਾ ਜ਼ਿੰਮੇਦਾਰੀ ਗੌਰਮੈਂਟ ਨੇ ਜ਼ਿੰਮੇ ਸੀ ਜਾਂ ਕਾਲਜ ਨੇ ਜ਼ਿੰਮੇ ਸੀ ਮੇਰੇ ਜ਼ਿੰਮੇ ਨਹੀਂ ਹੋਣੀ ਚਾਹੀਦੀ ਤਾਂ ਤੁਸੀਂ ਇਹ ਕੇਸ ਵੀ ਪਾ ਸਕਦੇ ਹੋ ਲੇਕਿਨ ਜ਼ਿਆਦਾ ਬਿਹਤਰ ਹੈ ਕਿ ਸਟੂਡੈਂਟ ਕੇਸ ਪਾ ਲਿਓ ਲੇਕਿਨ ਇਸ ਤੇ ਵੀ ਕੰਸੀਡਰ ਕਰ ਲਿਓ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਗੁੱਡ ਈਵਨਿੰਗ ਡਾਕਟਰ ਮਲਿਕ ਸਾਹਿਬ ਜੀ ਗੁੱਡ ਈਵਨਿੰਗ ਮੇਰਾ ਸਵਾਲ ਇਹ ਹੈ ਕਿ ਮੈਂ ਯੂਰੋਪੀਅਨ ਯੂਨੀਅਨ ਸਿਟੀਜ਼ਨ ਹਾਂ ਮੇਰੇ ਮਦਰ ਐਂਡ ਫਾਦਰ ਯਹਾਂ ਪੇ ਆਏ ਹੈ ਉਨਕੇ 5 ਈਅਰ ਕਾ ਜੋ ਲਗਤਾ ਹੈ ਉਹ ਰੈਜੀਡੈਂਸ ਪਰਮਿਟ ਲੱਗ ਗਿਆ ਹੈ ਠੀਕ ਹੈ ਉਹ ਓਵਰ 65 ਹੈ ਮੈਂ ਉਨਕੇ ਲਈ ਪੈਨਸ਼ਨ ਅਪਲਾਈ ਕਰ ਸਕਤਾ ਹੂੰ ਇਧਰ ਜੀ ਆਪਕੀ ਕਾਲ ਕਾ ਸ਼ੁਕਰੀਆ ਨਹੀਂ ਲੀਗਲੀ ਨਹੀਂ ਅਪਲਾਈ ਕਰ ਸਕਤੇ ਹੈ ਕਿਉਂਕਿ ਉਹ ਆਪਕੇ ਡਿਪੈਂਡੈਂਟ ਕੇ ਤੌਰ ਪਰ ਹੈ ਤੋ ਅਗਰ ਆਪ ਵੀ ਯਹਾਂ ਪੇ ਕਾਮ ਨਹੀਂ ਕਰੇਂਗੇ 5 ਸਾਲ 5 ਸਾਲ ਕੇ ਬਾਅਦ ਇੰਡੈਫਿਨਿਟ ਸਟੇ ਨਹੀਂ ਦੇਂਗੇ ਦੂਸਰਾ ਪੈਨਸ਼ਨ ਉਸੀ ਕੋ ਦੇਤੇ ਹੈ ਜਿਸਨੇ ਕੋ ਕੰਟਰੀਬਿਊਸ਼ਨ ਯਹਾਂ ਪੇ ਕੀ ਹੋਤੀ ਹੈ ਫਿਰ ਉਹ ਕੰਟਰੀਬਿਊਸ਼ਨ ਉਸਕੋ ਪੈਨਸ਼ਨ ਮਿਲਤੀ ਹੈ ਤੋ ਉਹ ਲੀਗਲੀ ਨਹੀਂ ਐਪਲੀਕੇਸ਼ਨ ਕਰ ਸਕਤੇ ਕਾਲ ਕਾ ਸ਼ੁਕਰੀਆ ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ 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 ਤੁਸੀਂ ਗੱਲ ਕਰੋ ਹੈਲੋ ਜੀ ਹਾਂਜੀ ਮਲਿਕ ਸਾਹਿਬ ਮੈਂ ਆਪਣੀ ਮੋਮ ਨੂੰ ਸਪਾਂਸਰ ਕੀਤਾ ਸੀ ਇੰਡੀਆ ਠੀਕ ਹੈ ਉਹਨਾਂ ਨੂੰ ਰਿਫਿਊਜ਼ ਕਰ ਦਿੱਤਾ ਹੁਣ ਦੁਬਾਰਾ ਉਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਸੀ ਉਹ ਰਿਵਿਊ ਪਾਇਆ ਸੀ ਉਹ 3-4 ਵੀਕਾਂ ਹੋ ਗਏ ਉਹਨਾਂ ਨੇ ਦੱਸਿਆ ਨਹੀਂ ਕੁਛ ਜੀ ਰਿਵਿਊ ਨਾ ਆਮ ਤੌਰ ਪਰ ਉਹ ਡਿਸੀਜਨ ਨਹੀਂ ਕਰਨੇ ਤੇ ਤੁਸੀਂ ਇਹ ਕਰੋ ਕਿ ਅਗਰ 28 ਦਿਨ ਨਹੀਂ ਗੁਜ਼ਰ ਗਏ ਤਾਂ ਤੁਸੀਂ ਅਪੀਲ ਪਾ ਦਿਓ ਜ਼ਿਆਦਾ ਬਿਹਤਰ ਹੈ ਕਿਉਂਕਿ ਰਿਵਿਊ ਆਮ ਤੌਰ ਪਰ ਉਹ ਨਹੀਂ ਕਰਨਗੇ ਔਰ ਜਦੋਂ ਰਿਵਿਊ ਅਗਰ ਕਰਵੇ ਕੋਈ ਚਿੱਠੀ ਵੀ ਲਿਖੀ ਉਹ ਤੁਹਾਡੇ 28 ਦਿਨ ਗੁਜ਼ਰ ਜਾਣਗੇ ਫਿਰ ਤੁਸੀਂ ਅਪੀਲ ਵੀ ਨਹੀਂ ਕਰ ਸਕੋਗੇ ਤੇ ਇਸ ਲਈ ਜ਼ਿਆਦਾ ਬਿਹਤਰ ਹੈ ਕਿ ਜਦੋਂ ਤੁਹਾਡਾ ਕੇਸ ਰਿਫਿਊਜ਼ ਹੋ ਜਾਏ ਤਾਂ ਤੁਹਾਨੂੰ 28 ਦਿਨ ਦੇ ਅੰਦਰ ਅੰਦਰ ਅਪੀਲ ਕਰ ਦੇਣੀ ਚਾਹੀਦੀ ਆਲ ਦੋ ਕਿ ਅਪੀਲ ਨਾ ਰਾਈਟ ਉੱਥੇ ਨਹੀਂ ਹੈ ਲੇਕਿਨ ਫਿਰ ਵੀ ਤੁਸੀਂ ਹਿਊਮਨ ਰਾਈਟਸ ਐਂਗਲ ਸੰਗ ਅਪੀਲ ਪਾ ਸਕਦੇ ਹੋ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ ਜੀ
हेलो जी, हेलो जी जी, मैं तो एडवाइस लेना चाहनी है, जिदा मैं स्पॉन्सर करना चाहनी है जिदा इंडिया च, ठीक है, अपनी सिस्टर लो नू। अच्छा, ते ओ जिदा मैं पार्ट टाइम काम करदी 30 घंटे नाल वर्क रेडी लेनी है, ते कर सकदी है? जी हाँ, अगर तुहाडे कोल सेविंग ने जिथो पता चलते तुहाडे कोल 1.5-2,000 pounds है, जिथो पता चल सके कि तुसी सिस्टर नू इफोर्ड कर सकते हो या उन्होंने ट्रिप नू इथे तुसी इफोर्ड कर सको या स्पॉन्सर कर सकोगे, हाँ तुसी स्पॉन्सर कर सकते हो, उस वास्ते अगर पार्ट टाइम करने हो ये भी ठीक है, लेकिन तुहाडी सेविंग होना जरूरी है, तुहाडे कोल थोड़े जे पैसे हो जिथो पता चले कि जी तुहाडी सिस्टर अगर आ जाए तुहाडे कोल इतने पैसे हैं कि तुसी उन्हें ना खर्चा उतो उठा सको, ते अगर बैंक अकाउंट तुहाडा हेल्थी है ते तुसी किसी भी वकील कोल जाके रादारी बनवा के ते नाल पेपर सारे ला के उन्हें की एप्लीकेशन पा सकते हो, ते जो तो एप्लीकेशन करो जितने भी पेपर हैं तुहाडे कोल, जिस तरह पार्ट टाइम अगर काम करने हो तुहाडी पे स्लिप, तुहाडी बैंक स्टेटमेंट, अगर कोई मकान तुहाडे कोल है उसका प्रूफ, अपने पासपोर्ट की फोटो कापी, ए सारे पेपर जां स्पॉन्सरशिप लैटर भेजोगे उस नाल तुसी बना के सारे पेपर भेजने, ते तुहाडी कॉल का शुक्रिया, वेखते हैं साडे नेक्स्ट कॉलर कौन ने। जी हेलो जी, हेलो जी जी, क्या पता करना जी? ਅਸੀਂ ਸਪਾਂਸਰ ਦੇ ਬਾਰੇ ਪਤਾ ਕਰਨਾ ਹੈ ਕਿ ਸੁਣਿਆ ਕਿ ਨਵਾਂ ਲਾ ਆਇਆ ਸਪਾਂਸਰ ਦੇ ਬਾਰੇ ਵਿੱਚ, ਨਾ ਜੀ ਕਿ ਪਿਛਨ ਹੋਈ ਹੈ ਕੋਈ ਪੈਟਰਾ ਸਪਾਂਸਰ ਕਰਨ ਵਾਸਤੇ, ਤੇ ਕੀ ਪਤਾ ਕਰਨਾ ਹੈ ਸਪਾਂਸਰਸ਼ਿਪ ਦੇ ਬਾਰੇ ਪਤਾ ਕਰਨਾ, ਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡਾ ਸਵਾਲ ਕੀ ਹੈ? ਸਵਾਲ ਇਹ ਹੈ ਕਿ ਕੋਈ ਨਿਆ ਲਾ ਆਇਆ ਸੁਣਿਆ ਕੋਈ ਰਿਲੈਕਸੇਸ਼ਨ ਆਈ ਹੈ ਪੈਟਰਾ ਸਪਾਂਸਰ ਕਰਨ ਵਾਸਤੇ ਯੂਕੇ ਇਮੀਗ੍ਰੇਸ਼ਨ ਲਾ ਦੇ ਵਿੱਚ ਕੋਈ ਪਤਾ ਕਰਨਾ ਹੈ, ਤੇ ਤੁਸੀਂ ਕਿਸ ਕਿਸ ਸਪਾਂਸਰ ਕਰਨਾ ਚਾਹੁੰਦੇ ਹੋ? ਚਾਰ ਭਾਈ ਨੂੰ, ਆਪਣੇ ਭਾਈ ਵਗੈਰਾ ਨੂੰ ਵਿਜ਼ਿਟ ਵਾਸਤੇ? ਹਾਂਜੀ, ਨਹੀਂ ਇਸ ਤੱਕ ਕਾਨੂੰਨ ਤਾਂ ਨਇਆ ਕੋਈ ਨਹੀਂ ਆਇਆ ਨਾ ਹੀ ਕੋਈ ਇਸ ਵਿੱਚ ਆਈ ਹੈ, ਲੇਕਿਨ ਵੈਸੇ ਹੀ ਰੂਲਸ ਪਹਿਲੇ ਨੇ ਮੌਜੂਦ ਨੇ ਕਿ ਅਗਰ ਤੁਸੀਂ ਆਪਣੇ ਭੈਣ ਜਾਂ ਭਰਾ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਇੱਥੋਂ ਸਪਾਂਸਰ ਕਰਨਾ ਚਾਹੋ ਹਾਲੀਡੇਜ਼ ਤੇ, ਉਹ ਤੁਸੀਂ ਕਰ ਸਕਦੇ ਹੋ, ਤੁਸੀਂ ਪਾ ਸਕਦੇ ਹੋ, ਤੁਸੀਂ ਇਹ ਪ੍ਰੋਸੀਜਰ ਹੈ ਜਿਹੜਾ ਆਮ ਹੈ ਕਿ ਤੁਸੀਂ ਸਪਾਂਸਰਸ਼ਿਪ ਬਣਵਾ ਕੇ ਨਾਲ ਜਿੰਨੇ ਵੀ ਪੇਪਰ ਨੇ ਉਹ ਸਾਰੇ ਲਾ ਕੇ ਪੇਪਰ ਉਹਨੇ ਨੂੰ ਭੇਜ ਦਿਓ, ਉਹ ਉੱਥੇ ਬ੍ਰਿਟਿਸ਼ ਐਮਬੈਸੀ ਨੂੰ ਐਪਲੀਕੇਸ਼ਨ ਕਰਨਗੇ ਤੇ ਹੋਪਫੁਲੀ ਵੀਜ਼ਾ ਮਿਲ ਜਾਣਾ ਚਾਹੀਦਾ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਰ ਮੈਂ ਪੁੱਛਣਾ ਜੀ, ਮੇਰਾ ਰੀਜਨਲ ਵਰਕਰ ਦਾ ਸੀ 2006 ਚ ਆਇਆ ਸੀਗਾ। ਅੱਛਾ, ਤੇ ਉਹਦਾ ਮੈਂ ਕੁਛ ਅੱਗੇ ਕਰ ਸਕਦਾ? 2 ਸਾਲ ਦਾ ਉਦੋਂ ਵਧਿਆ ਸੀਗਾ ਜਿੱਦਾਂ ਮੇਰਾ, ਉਸ ਤੋਂ ਬਾਅਦ ਫਿਰ ਮੈਂ ਅਪਲਾਈ ਨਹੀਂ ਕੀਤਾ ਸੀਗਾ ਜੀ। ਮੈਂ ਲੱਗਣਾ ਕਿ ਤੁਹਾਡੇ ਕੋਲ ਉਸ ਵੇਲੇ ਵਰਕਿੰਗ ਹਾਲੀਡੇ ਮੇਕਰ ਵੀਜ਼ਾ ਸੀ, ਤਦੋਂ ਚਾਂਸਿਸ ਸਨ ਕਿ ਇਹ ਵੀਜ਼ਾ ਤੁਸੀਂ ਵਰਕ ਪਰਮਿਟ ਤੇ ਚੇਂਜ ਕਰ ਸਕਦੇ ਸੀ, ਅਗਰ ਚੇਂਜ ਕਰ ਲੈਣੇ ਤਾਂ ਚੰਗੀ ਗੱਲ ਸੀ, ਲੇਕਿਨ ਹੁਣ ਵੀ ਅਗਰ 6 ਤੋਂ ਆਏ ਨਾ ਤੁਹਾਨੂੰ ਕਾਫੀ ਸਾਰਾ ਅਰਸਾ ਗੁਜ਼ਰ ਗਿਆ, ਇੱਥੇ ਤੁਸੀਂ ਹਿਊਮਨ ਰਾਈਟਸ ਨਾਲ ਕੇਸ ਅਗਰ ਪਾਉਣਾ ਚਾਹੋ ਤਾਂ ਉਹ ਤੁਸੀਂ ਪਾ ਸਕਦੇ ਹੋ, ਤੇ ਦੂਸਰਾ ਟਰਾਈ ਕਰੇ ਕਰੋ ਕਿ ਹਮੇਸ਼ਾ ਤੁਹਾਡਾ ਜਿਹੜਾ ਸਟੇ ਹੋ ਇੱਥੇ ਲੀਗਲ ਹੋਣਾ ਚਾਹੀਦਾ ਤਾਂ ਐਪਲੀਕੇਸ਼ਨ ਤੁਸੀਂ ਪਾ ਸਕਦੇ ਹੋ। ਕੱਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਜੀ, ਉਸਕੋ ਬੰਦ ਕਰੋ। ਹੈਲੋ ਜੀ, ਗੱਲ ਕਰੋ ਜੀ। हाँ जी जी, क्या पता करना है जी? जी हेलो जी, हाँ जी, मैंने ये जानना है कि सॉरी मेरा नाम अंजलि है, ठीक, कि मुझे क्या पता करना है? मुझे ये जानना है कि यूरोपियन लड़की से अगर किसी इलीगल बंदा शादी करता है तो उसका वीजा कितने टाइम में हो जाता है? जी आपकी कॉल का शुक्रिया। पहली बात यह है कि जो इलीगल है वो अगर शादी के लिए जाएगा तो चांसेस है उसको शादी के दफ्तर से ही पकड़ लेंगे, तो अगर वो पहले लीगल हो जाता है उसके बाद अगर शादी करता है और अगर शादी जेन्युइन है, लड़की यहाँ पे काम करती है, फिर 5-6 महीने में उसको स्टे मिल जाता है 5 साल का। जी आपकी कॉल का शुक्रिया, तुहाडी कॉल का शुक्रिया। अगर तुसी भी कोई व्यक्ति है साडे नेक्स्ट कॉलर कौन ने। जी हेलो जी। हाँ जी जी, क्या पता करना है जी? ਹਾਂਜੀ, ਪਤਾ ਕਰਨਾ ਨਾ, ਸਾਡਾ ਨਾ ਮੇਰਾ ਦੋਸਤ ਨਾ ਸਪੇਨ ਇੱਕ ਰਹਿੰਦਾ ਜੀ, ਹੈ ਜੀ। ਅੱਛਾ, ਤੇ ਉਹਦੇ ਕੋਲ ਇੰਡੀਅਨ ਪਾਸਪੋਰਟ ਹੈ, ਉਹਦੇ ਕੋਲ ਇਨਡੈਫੀਨਿਟ ਟਾਈਮ ਪ੍ਰੋਸੈਸ ਹੈ ਜੀ। ਜੀ, ਤੇ ਉਹ ਇੱਥੇ ਆ ਕੇ ਕੰਮ ਕਰਨ ਦੀ ਇਜਾਜ਼ਤ ਹੈ ਜੀ, ਉਹਨੂੰ ਕੁਛ ਹੋ ਸਕਦਾ ਜੀ? ਇਹਨੇ ਜੀ ਉਸ ਤੋਂ ਇੱਥੇ ਪਰਮਿਸ਼ਨ ਨਹੀਂ ਹੈ, ਚੁੱਕੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਪਾਸਪੋਰਟ ਦੇਖ ਕੇ ਤੁਹਾਨੂੰ ਟ੍ਰੀਟ ਕਰਨੇ ਹਨ, ਅਗਰ ਉਸਦਾ ਜਿਹੜਾ ਪਾਸਪੋਰਟ ਹੈ ਉਹ ਇੰਡੀਅਨ ਹੈ ਤਾਂ ਉਸਨੂੰ ਇੰਡੀਅਨ ਟ੍ਰੀਟ ਕਰਨਗੇ, ਸਪੇਨ ਤੋਂ ਆਏ ਜਾਂ ਅਗਰ ਇੰਡੀਆ ਤੋਂ ਆ ਉਹ ਇਮੀਗ੍ਰੇਸ਼ਨ ਵਾਲੇ ਯੂਕੇ ਵਾਲੇ ਇੱਕੇ ਤਰ੍ਹਾਂ ਨਾਲ ਮੰਨਣਗੇ, ਅਗਰ ਉਸਨੂੰ ਇੱਥੋਂ ਨੈਸ਼ਨੈਲਿਟੀ ਮਿਲ ਜਾਣੀ ਹੈ ਸਪੈਨਿਸ਼, ਫਿਰ ਉਸਨੂੰ ਇੱਥੇ ਹਰ ਕਿਸਮ ਦੇ ਰਾਈਟ ਹਾਸਲ ਹੋਣਗੇ, ਤਾਂ ਜ਼ਿਆਦਾ ਬਿਹਤਰ ਉਸਨੂੰ ਕਿਉਂਕਿ ਉਹ ਨੈਸ਼ਨੈਲਿਟੀ ਲੈ ਕੇ ਫਿਰ ਇੱਥੇ ਆਉਣੇ ਨਾ ਸੋਚਿਆ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਮਲਿਕ ਸਾਹਿਬ, ਮੈਂ ਬੋਲਦਾ ਜੀ ਰਾਣਾ। ਜੀ ਰਾਣਾ ਜੀ, ਮਹਿਰਾ ਜੀ, ਮੇਰਾ ਨਾ ਥੋੜਾ ਸਵਾਲ ਲੰਮਾ ਹੈਗਾ, ਮੈਂ 86 ਦੇ ਵਿੱਚ ਪਹਿਲਾਂ ਆਇਆ ਸੀਗਾ, ਠੀਕ ਹੈ, ਤੇ ਮੇਰੇ 2 ਬੱਚੇ ਇੱਥੇ ਬੋਰਨ ਹੋਏ ਸੀ, ਮੈਂ 95 ਵਿੱਚ ਵਾਪਸ ਚਲਾ ਗਿਆ ਸੀ, ਠੀਕ ਹੈ, ਮੈਨੂੰ ਮੋੜਤਾ ਸੀ ਨੀ ਆਪਣਾ ਕੀ ਕਹਿੰਦੇ ਹੁੰਦੇ ਆ ਕਰਤਾ ਸੀ ਰਿਪੋਰਟ, ਠੀਕ, ਉਸ ਤੋਂ ਬਾਅਦ ਮੈਂ 2000 ਚ ਫਿਰ ਇੱਥੇ ਆ ਗਿਆ ਸੀ ਅਨਲੀਗਲ, ਠੀਕ, ਮਾਇਆ ਫਰਾਂਸ, ਹੁਣ ਮੈਂ 12 ਦੇ ਵਿੱਚ 2 July 2012 ਦੇ ਵਿੱਚ ਮੈਂ ਹੋਮੋਰਾਈਟ ਦਾ ਕੇਸ ਪਾਇਆ ਸੀਗਾ, ਠੀਕ ਹੈ, ਤੇ ਮੈਨੂੰ 1 ਸਾਲ ਬਾਅਦ ਇਹਨਾਂ ਨੇ ਉਹ ਰਿਫਿਊਜ਼ ਕਰਤਾ ਕਿ ਤੈਨੂੰ 20 ਸਾਲ ਨੀ ਹੋਏ ਇੱਥੇ ਰਹਿੰਦੇ ਨੂੰ,
ਠੀਕ ਆ ਪਰ ਮੈਂ ਕੇਸ ਤਾਂ ਹੋਰ ਪਾਇਆ ਸੀਗਾ ਤਾਂ ਮੇਰੇ ਵਕੀਲ ਨੇ ਫਿਰ ਦੁਬਾਰਾ ਉਹ ਕੇਸ ਉਹਨਾਂ ਨੂੰ ਪਾ ਦਿੱਤਾ ਸੀਗਾ ਵੀ ਤੁਸੀਂ ਇਹ ਜਿਹੜਾ ਗਲਤ ਡਿਸੀਜਨ ਲਿਆ ਠੀਕ ਤੇ ਮੈਂ ਇਹਨਾਂ ਨੂੰ ਸਾਰਾ ਕੁਛ ਸੱਚ ਦੱਸਿਆ ਹੋਇਆ ਕਿ ਮੈਂ ਪਰੂਫ ਵੀ ਲਾਏ ਹੋਏ ਨੇ ਸਾਰੇ ਹੁਣ ਤੁਸੀਂ ਮੈਨੂੰ ਇਹ ਦੱਸ ਸਕਦੇ ਕਿ ਮੇਰਾ ਕੀ ਹੋ ਸਕਦਾ ਮੈਨੂੰ ਸਾਲ ਹੋ ਗਿਆ ਦੁਬਾਰਾ ਕੇਸ ਫਿਰ ਪਾਏ ਨੂੰ ਜੀ 2 ਜੁਲਾਈ ਨੂੰ ਕੇਸ ਪਾਇਆ ਸੀਗਾ ਤੇ ਇਹ ਮੈਨੂੰ 9 ਜੁਲਾਈ ਦੇ ਪਹਿਲੇ ਨਵਾਂ ਲੋ ਆ ਉਸ ਦੇ ਵਿੱਚ ਲਿਆ ਕੇ ਮੈਨੂੰ ਉਹਨੇ ਰਿਫਿਊਜ਼ ਕਰਤਾ ਸੀਗਾ ਜੀ ਜੀ ਤੁਹਾਡੀ ਕੱਲ ਦਾ ਸ਼ੁਕਰੀਆ ਜਦੋਂ ਤੁਹਾਡਾ ਕੇਸ ਰਿਫਿਊਜ਼ ਹੋ ਗਿਆ ਸੀ ਤੇ ਤੁਸੀਂ ਇਸ ਨੂੰ ਕੋਰਟ ਹੀ ਲੈ ਜਾਣਾ ਚਾਹੁੰਦੇ ਸੀ ਕਿਉਂਕਿ ਅਗਰ ਤੁਹਾਡਾ ਕੇਸ ਰਿਫਿਊਜ਼ ਹੋ ਜਾਣਾ ਤੁਹਾਨੂੰ ਅਪੀਲ ਨਾਲ ਰਾਈਟ ਨਹੀਂ ਦੇਣੇ ਸਿਰਫ ਇਹ ਆਪਸ਼ਨ ਹੈ ਤੁਹਾਡੇ ਕੋਲ ਕਿ 3 ਮਹੀਨੇ ਤੁਸੀਂ ਹਾਈਕੋਰਟ ਵਿੱਚ ਚਲੇ ਜਾਓ ਅਗਰ ਤੁਸੀਂ ਹਾਈਕੋਰਟ ਵਿੱਚ ਚਲੇ ਜਾਂਦੇ ਉੱਥੋਂ 5-6 ਮੰਥ ਵਿੱਚ ਤੁਹਾਡੇ ਕੇਸ ਦਾ ਫੈਸਲਾ ਹੋ ਜਾਣਾ ਚਾਹੀਦਾ ਸਾ ਮੈਨੂੰ ਲੱਗਣਾ ਕਿ ਤੁਹਾਡਾ ਕੋਈ ਕੇਸ ਨਹੀਂ ਚੱਲ ਰਿਹਾ ਜਾਂ ਤੂੰ ਰਿਫਿਊਜ਼ ਹੋ ਗਿਆ ਸਾ ਤੁਸੀਂ ਹਾਈਕੋਰਟ ਵਿੱਚ ਨਹੀਂ ਗਏ ਤੇ ਜ਼ਿਆਦਾ ਬਿਹਤਰ ਹੈ ਪੇਪਰ ਕਿਸੇ ਵਕੀਲ ਨੂੰ ਦੱਸ ਕੇ ਉਸ ਤੋਂ ਐਡਵਾਈਸ ਲੱਭ ਲਿਓ ਉਸ ਤੋਂ ਸਲਾਹ ਲੱਭ ਲਿਓ ਤੁਹਾਡੀ ਕੱਲ੍ਹ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਅਸਲਾਮ ਅਲੈਕੁਮ ਜੀ ਵਾਲੇਕੁਮ ਸਲਾਮ ਜੀ ਮੈਂ ਨਵੀਦ ਬਾਤ ਕਰ ਰਿਹਾ ਹਾਂ ਲੁਟਨ ਸੇ ਜੀ ਜੀ ਮੈਨੂੰ ਇਨਫੋਰਮੇਸ਼ਨ ਚਾਹੀਏ ਸੀ ਕਿ ਮੇਰੇ ਕਜ਼ਨ ਹੈ ਉਹਨੇ ਉਹ ਬ੍ਰਿਟਿਸ਼ ਹੈ ਯਹਾਂ ਪੇ ਤੋ ਉਹਨੇ ਪਾਕਿਸਤਾਨ ਸੇ ਸ਼ਾਦੀ ਕੀ ਹੈ ਔਰ ਅਭੀ ਉਹਨੇ ਆਪਣੀ ਵਾਈਫ ਕੋ ਬੁਲਾਨਾ ਤੋ ਉਹਨੇ ਆਪਣਾ ਉਹ ਜੋ ਰਿਹਾਇਸ਼ ਹੈ ਨਾ ਉਹ ਮੂਵ ਕੀ ਹੈ ਦੂਸਰੇ ਕਜ਼ਨ ਕੇ ਘਰ ਮੈਂ ਉਨਕਾ ਘਰ ਹੈ 4-5 ਬੈਡਰੂਮ ਆਈ ਥਿੰਕ तो उनके घर में कौन कौन से उन्हें पेपर मूव करना पड़ेंगे और क्या क्या करना पड़ेगा और उनके जो बच्चे हैं वो एक बच्चा उनका अबव 18 है और एक बच्चा उनका 18 ईयर से कम है और दो वो हस्बैंड वाइफ हैं जी आपकी कॉल का शुक्रिया इसमें यह है कि पहली बात यह कि घर का इसमें अब ज्यादा फर्क नहीं पड़ता चूंकि उनकी इनकम 22,400 पाउंड से ज्यादा होनी चाहिए फिर वो जो बच्चा अंडर 18 है उसका और बीवी का अप्लाई कर सकेंगे अगर उनकी इनकम 22,400 पाउंड से ज्यादा है और उन्होंने 6 महीने से ज्यादा इतने वेजेस पे काम किया तो बुला सकते हैं तो मकान का कोई खास फर्क नहीं पड़ता वो एक फॉर्मेलिटी है लेकिन 18 साल से ऊपर बच्चे को आप नहीं बुला सकेंगे कॉल का शुक्रिया व्यक्ति साढ़े अगले कॉलर कौन ने जी हेलो सत्या जी सत्याल मैं चार पूछा मेरा ना दोस्त स्पेन च रहा को इंडियन पासपोर्ट है जी ਤੁਹਾਡੀ ਕੱਲ ਦਾ ਸ਼ੁਕਰੀਆ ਨਹੀਂ ਉਹ ਇੱਥੇ ਨਹੀਂ ਕੰਮ ਕਰ ਸਕੇਗਾ ਕਿਉਂਕਿ ਉਸਨੂੰ ਨੈਸ਼ਨਲਟੀ ਵਾਈਜ਼ ਟ੍ਰੀਟ ਕਰਨਗੇ ਅਗਰ ਉਹ ਇੰਡੀਆ ਤੋਂ ਕੋਈ ਬੰਦਾ ਆਣਾ ਜਾਂ ਸਪੇਨ ਤੋਂ ਆਣਾ ਉਸਨੂੰ ਸੇਮ ਟ੍ਰੀਟ ਕਰਨਗੇ ਉਹ ਪਾਸਪੋਰਟ ਵੇਖ ਕੇ ਤੇ ਉਹ ਇਹ ਕਹਿ ਰਿਹਾ ਕਿ ਉੱਥੇ ਨੈਸ਼ਨਲਟੀ ਲੈ ਲੈ ਜਦੋਂ ਨੈਸ਼ਨਲਟੀ ਉਸਨੂੰ ਮਿਲ ਜਾਣੀ ਹੈ ਫਿਰ ਯੂਕੇ ਆ ਕੇ ਕੋਈ ਕੰਮ ਹੀ ਪਾ ਕੋਈ ਕੰਮ ਇੱਥੇ ਕਰ ਸਕਦਾ ਉਸ ਉਹੀ ਆ ਰਾਈਟ ਹੋਣਗੇ ਜਿਹੜੇ ਇੱਥੇ ਨੇ ਨੈਸ਼ਨਲਸ ਨੂੰ ਹਾਸਲ ਨੇ ਲੇਕਿਨ ਇਨਡੈਫੀਨਿਟ ਸਟੇ ਤੇ ਇੱਥੇ ਕੰਮ ਨਹੀਂ ਕਰ ਸਕਦਾ ਕੱਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਨੂੰ ਇਨਫੋਰਮੇਸ਼ਨ ਚਾਹੀਦੀ ਸੀ ਮੈਂ ਯੂਕੇ ਵਾਸਤੇ ਈਈਏ ਵੀਜ਼ੇ ਬਾਰੇ ਅਪਲਾਈ ਕੀਤਾ ਸੀ ਠੀਕ ਹੈ ਕਿਉਂਕਿ ਮੇਰੇ ਫਾਦਰ ਕੋਲ ਸਿਟੀਜ਼ਨਸ਼ਿਪ ਹੈਗੀ ਹੈ ਯੂਰੋਪੀਅਨ ਸਿਟੀਜ਼ਨ ਨੇ ਉਹ ਠੀਕ ਹੈ ਪਰ ਮੇਰਾ ਜਿਹੜਾ ਵੀਜ਼ਾ ਹੈ ਉਹ ਰਿਜੈਕਟ ਹੋ ਗਿਆ ਸੋ ਮੈਂ ਪੁੱਛਣਾ ਸੀ ਕਿ ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੀ ਹਾਂ ਤਾਂ ਤੁਸੀਂ ਕਿੱਥੋਂ ਅਪਲਾਈ ਕੀਤਾ ਸੀ ਇਟਲੀ ਤੋਂ ਤਾਂ ਤੁਸੀਂ ਇਸ ਲਈ ਇਟਲੀ ਤੋਂ ਬੋਲ ਰਹੇ ਹੋ ਹਾਂਜੀ ਤਾਂ ਤੁਹਾਡੇ ਡੈਡੀ ਕਿੱਥੇ ਨੇ ਉਹ ਵੀ ਇਟਲੀ ਹੀ ਰਹਿੰਦੇ ਨੇ ਅਪਲਾਈ ਯੂਕੇ ਵਾਸਤੇ ਕੀਤਾ ਸੀ ਹਾਂਜੀ ਬਿਲਕੁਲ ਈਈਏ ਵੀਜ਼ਾ ਤਾਂ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ ਹੁਣ ਮੈਂ ਇਹੀ ਤੁਹਾਨੂੰ ਪੁੱਛਣਾ ਚਾਹੁੰਦੀ ਸੀ ਕਿ ਮੈਨੂੰ ਮੈਂ ਕਿੰਨੇ ਟਾਈਮ ਬਾਅਦ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੀ ਹਾਂ ਕਿਉਂਕਿ ਇਹ ਵੀਜ਼ਾ ਮੇਰੇ ਲਈ ਨਹੀਂ ਹੈਗਾ ਇਹ ਮੈਨੂੰ ਠੀਕ ਹੈ ਜੀ ਤੁਹਾਡੀ ਕੱਲ ਦਾ ਸ਼ੁਕਰੀਆ ਕਿ ਤੁਸੀਂ ਉਹ ਫੈਮਿਲੀ ਪਰਮਿਟ ਅਪਲਾਈ ਨਹੀਂ ਕਰ ਸਕਦੇ ਹੋ ਕਿਉਂਕਿ ਤੁਹਾਡੇ ਜਿਹੜੇ ਫਾਦਰ ਨੇ ਉਹ ਯੂਕੇ ਆ ਕੇ ਕੰਮ ਨਹੀਂ ਕਰਨੇ ਨਹੀਂ ਇੱਥੇ ਪਰਮਨੈਂਟ ਸੈਟਲ ਨਹੀਂ ਤੁਸੀਂ ਇਹ ਕਰ ਸਕਦੇ ਹੋ ਕਿ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਹੋ ਉਸ ਤੋਂ ਬਾਅਦ ਤੁਸੀਂ ਵਿਜ਼ਿਟਰ ਵੀਜ਼ੇ ਤੇ ਯੂਕੇ ਆ ਸਕਦੇ ਹੋ ਇਹ 6 ਮਹੀਨੇ ਦਾ ਵੀਜ਼ਾ ਹੋਏਗਾ ਇਸ ਦੌਰਾਨ ਅਗਰ ਤੁਹਾਡੇ ਫਾਦਰ ਯੂਕੇ ਆ ਜਾਣ ਇੱਥੇ ਆ ਕੇ ਕੰਮ ਕਰਨਾ ਸ਼ੁਰੂ ਕਰ ਦੇਣ ਫਿਰ ਤੁਸੀਂ ਇਹਨੇ 6 ਮੰਥ ਦੇ ਅੰਦਰ ਅੰਦਰ ਆਪਣਾ ਵੀਜ਼ਾ ਚੇਂਜ ਕਰਵਾ ਸਕੋਗੇ 5 ਸਾਲ ਦੇ ਵੀਜ਼ੇ ਤੇ ਕੱਲ ਦਾ ਸ਼ੁਕਰੀਆ ਵੇਖਦੇ ਹਾਂ ਅਗਲੇ ਕਾਲਰ ਕੌਣ ਨੇ ਜੀ ਹੈਲੋ ਜੀ ਹੈਲੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਨਾ ਮੈਂ ਇੱਥੇ ਸਟੂਡੈਂਟ ਵੀਜ਼ੇ ਤੇ ਹਾਂ ਤੇ ਮੇਰਾ ਕਾਲਜ ਨਾ ਬੰਦ ਹੋ ਗਿਆ ਤੇ ਕੀ ਮੈਂ ਵੋਕੇਸ਼ਨਲ ਕੋਰਸਿਸ ਤੇ ਲੈ ਸਕਦੀ ਜਿਸ ਤਰ੍ਹਾਂ 3 ਮੰਥ ਦਾ ਕੋਰਸ ਹੋਵੇ 3 ਮੰਥ ਮੈਂ ਕਾਲਜ ਜਾਵਾਂ 3 ਮੰਥ ਮੈਂ ਕੰਮ ਕਰ ਸਕਾਂ ਉਹਦੇ ਵਿੱਚ ਕੋਰਸ ਨਾਲ ਰਿਲੇਟਿਡ ਕੰਮ ਕਰਨਾ ਪਏਗਾ ਜੀ ਤੁਹਾਡੀ ਕੱਲ ਦਾ ਸ਼ੁਕਰੀਆ ਨਹੀਂ ਇਹ ਪਾਸੀਬਲ ਨਹੀਂ ਹੋਗਾ ਤੁਸੀਂ ਸਿਰਫ ਇੱਥੇ ਸਟੂਡੈਂਟ ਵੀਜ਼ੇ ਤੇ ਤਾਂ ਰਹਿ ਸਕਦੇ ਹੋ ਕਿ ਤੁਸੀਂ ਫੁੱਲ ਟਾਈਮ ਪੜੋ ਤੇ ਇਸ ਤੇ ਤੁਸੀਂ ਅਲਾਊਡ ਨਹੀਂ ਹੋਗੇ ਕਿ 6 ਮਹੀਨੇ ਕੰਮ ਕਰੋ 6 ਮਹੀਨੇ ਪੜੋ ਇਹ ਅਲਾਊਡ ਨਹੀਂ ਹੈ ਦੂਸਰੀ ਗੱਲ ਹੈ ਕਿ ਅਗਰ ਤੁਸੀਂ ਕਿਸੇ ਗੌਰਮੈਂਟ ਕਾਲਜ ਤੇ ਜਾਂ ਕਿਸੇ ਯੂਨੀਵਰਸਿਟੀ ਵਿੱਚ
एडमिशन लैके वीजा अगे करवाने फिर तुसी अलाओगे काम करने वास्ते, लेकिन अगर तुसी छोटे मोटे कॉलेज एडमिशन लेने हो फिर तुहानू काम नहीं परमिशन नहीं देंगे। ताडी कॉल दा शुक्रिया, वेखते हैं अगले कॉलर कौन ने। जी हेलो, सत श्री अकाल जी। सत श्री अकाल ਮਤਲਬ ਮੈਂ ਪੁੱਛਣਾ ਸੀਗਾ ਜੀ ਤੁਹਾਨੂੰ, ਜਿੱਦਾਂ ਮੇਰਾ ਫਰੈਂਡ ਸੀਗਾ ਉਹ ਇੱਥੇ ਆਇਆ ਸੀਗਾ ਪੜ੍ਹਨ ਤੌਰ ਤੇ। ਅੱਛਾ। ਉਹਦੀ ਵਾਈਫ ਨਾਲ ਸੀ, ਉਹਦੀ ਵਾਈਫ ਆਪਣੀ ਸੀਗਾ ਡਿਪੈਂਡ, ਉਹਦੇ ਦੋ ਬੱਚੇ ਆ ਜਿੱਦਾਂ ਇੱਕ ਮੁੰਡਾ ਆ ਤੇ ਇੱਕ ਗੁੱਡੀ ਆ ਜਿੱਦਾਂ ਇੱਥੇ। ਠੀਕ ਆ। ਉਹ ਘਰ ਵਿੱਚ ਛਾਪਾ ਪੈ ਗਿਆ ਸੀਗਾ ਤੇ ਜਿੱਦਾਂ ਉਹ ਫੜੇ ਗਏ ਜਿੱਦਾਂ। ਅੱਛਾ। ਉਹ ਪਾਸਪੋਰਟ ਲੈ ਗਿਆ ਜਿੱਦਾਂ ਉਹਨਾਂ ਦੇ ਇਮੀਗ੍ਰੇਸ਼ਨ ਵਾਲੇ ਜਿੱਦਾਂ। ਅੱਛਾ। ਤੇ ਹੁਣ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸੈਨਾ ਦੇ ਉਹ ਦੋ ਪਹਿਲਾਂ ਸੈਨ ਕਰੇ ਸੀਗੇ ਤੇ ਦੂਜੇ ਦੇ ਫਿਰ ਉਹਨਾਂ ਨੂੰ ਸੈਨਾ ਤੇ ਸੱਦਿਆ ਜਿੱਦਾਂ ਉਹਨਾਂ ਨੇ। ਅੱਛਾ। फिर भी तुसी ये करो कि किसे वकील नूं जाके मिल के उन्हें सारी गल दसो, अगर तो कोर्स अटेंड कर रहे सन ते कॉलेज कन्फर्म कर दिया कि उन्हें कोर्स सही पढ़ रहे सन ते किधरे को कम शम इलीगल नहीं कर रहे सन ते फिर उन्हें जो पासपोर्ट इमीग्रेशन वाले वापस कर देंगे। ਤੁਸੀਂ ਕਿਸੇ ਵਕੀਲ ਤੋਂ ਮਿਲ ਕੇ ਸਲਾਹ ਲੱਭ ਲਿਓ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਜੀ। ਹਾਂਜੀ, ਮੇਰਾ ਆਪਾਂ ਇੱਥੇ ਐਲਪੋਰਟ ਤੇ ਬੋਲਦੇ, ਮੈਂ ਨਾਂ ਤੇ ਨਹੀਂ ਲੈਣਾ ਚਾਹੀਦਾ। ਹੈਲੋ ਜੀ ਜੀ ਹਾਂ, ਕੀ ਪਤਾ ਕਰਨਾ ਹੈ ਜੀ? ਇਹ ਮੈਂ ਪੁੱਛਣਾ ਚਾਹੁੰਦੀ ਹਾਂ, ਸਪਾਂਸਰ ਕਰਨਾ ਚਾਹੁੰਦੀ, ਮੇਰੇ ਬ੍ਰਦਰ ਉਹਨਾਂ ਦੀ ਬੇਟੀ ਦਾ ਵਿਆਹ ਆ ਨਾ। ਅੱਛਾ। ਤੇ ਉਹੀ ਪੁੱਛਣਾ ਵੀ ਮਤਲਬ ਕਿੱਦਾਂ ਰਾਹਦਰੀ ਆਪਾਂ ਉਹਨਾਂ ਨੂੰ ਭੇਜ ਸਕਦੇ ਹਾਂ, ਉਹਨਾਂ ਦੀ ਮੰਮੀ ਤਾਂ ਪਾਰਟ ਟਾਈਮ ਕੰਮ ਕਰਦੀ ਆ। ਜੀ ਹਾਂ, ਤੁਸੀਂ ਕਰ ਸਕਦੇ ਹੋ, ਸਿਰਫ ਉਹ ਵੇਖਣਗੇ ਕਿ ਜਿਹੜਾ ਸਪਾਂਸਰ ਕਰੇਗਾ ਉਹ ਇਸ ਕਾਬਲ ਹੋਣਾ ਚਾਹੀਦਾ, ਕੈਪੇਬਲ ਹੋਣਾ ਚਾਹੀਦਾ ਕਿ ਉਹ ਮਿੰਟਾਂ ਨੇ ਅਕੋਮੋਡੇਟ ਕਰ ਸਕੇ ਜਿਹੜੇ ਬੰਦੇ ਇੱਥੇ ਆਣਗੇ, ਤੇ ਇਸ ਵਾਸਤੇ ਉਸ ਦੀਆਂ ਬੈਂਕ ਸਟੇਟਮੈਂਟ ਵੇਖਣਗੇ। ਅਗਰ ਤਾਂ ਬੈਂਕ ਸਟੇਟਮੈਂਟ ਹੈਲਥੀ ਹੈ ਤਾਂ ਤੁਸੀਂ ਰਾਹਦਾਰੀ ਪਾ ਸਕਦੇ ਹੋ, ਨਾਲ ਬੈਂਕ ਸਟੇਟਮੈਂਟ ਤੇ ਪਾਸਪੋਰਟ ਦੀ ਕਾਪੀ ਲਾਣੀ ਪਏਗੀ, ਔਰ ਨਾਲ ਜਿਹੜਾ ਮੈਰਿਜ ਹੈ ਉਸ ਦਾ ਜਿਹੜਾ ਕਾਰਡ ਸ਼ਾਰਡ ਹੈ ਤੁਹਾਨੂੰ ਉਹ ਵੀ ਇਨਵੀਟੇਸ਼ਨ ਕਾਰਡ ਭੇਜਣਾ ਪਏਗਾ, ਤੇ ਅਗਰ ਤੋਂ ਫਾਈਨੈਂਸ਼ਲੀ ਅਫੋਰਡ ਕਰ ਸਕਦੇ ਤਾਂ ਫਿਰ ਵੀਜ਼ਾ ਲੱਗ ਜਾਣਾ ਚਾਹੀਦਾ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਅਸੀਂ ਨਾ ਬੱਚਿਆਂ ਦੇ ਬੇਸ ਤੇ ਪਹਿਲੇ ਸਾਡੇ ਪ੍ਰਾਈਵੇਟ ਲੈ ਟਾਈਟਲ ਦਾ ਨਾ ਕੇਸ ਤੇ ਚਾਰ ਸਾਹਿਬ ਕੇਸ ਲੜ ਰਹੇ ਸੀ, ਹਾਈ ਕੋਰਟ ਚ ਲੈ ਗਏ ਬੱਚਿਆਂ ਦੇ ਬੇਸ ਤੇ ਬੱਚੇ ਨੇ ਉਸਾਲਦੇ ਹੋ ਗਏ ਜੀ ਇੱਥੇ ਹੋਣ ਹੋਏ ਸੀ। ਠੀਕ ਆ। ਫਿਰ ਉਹ ਜੱਜ ਨੇ ਲਿਖਤਾ ਜੱਜ ਦਾ ਲੈਟਰ ਆ ਗਿਆ ਸੀ, ਉਹਨਾਂ ਨੇ ਕਿਹਾ ਆਈ ਲਾਅ ਦਾ ਅਪੀਲ, ਤੇ ਉੱਥੇ ਫਾਈਟ ਨਹੀਂ ਸੀ ਕੀਤੀ ਹੋਮ ਆਫਿਸ ਨੇ, ਕੇਸ ਵਾਪਸ ਲੈ ਲਿਆ ਸੀ, ਉਹਨਾਂ ਕਿਹਾ ਸੀ ਜੱਜ ਨੇ ਕਿਹਾ ਕਿਉਂਕਿ ਉਹਨਾਂ ਨੇ ਕੇਸ ਵਾਪਸ ਲੈ ਲਿਆ ਸੀ, ਅਸੀਂ ਉਹ ਕਹਿੰਦੇ ਸੀ ਦੁਬਾਰਾ ਕੰਸੀਡਰ ਕਰਾਂਗੇ, ਤੇ ਜੱਜ ਨੇ ਜਿਹੜਾ ਲੈਟਰ ਪਾਇਆ ਉੱਥੇ ਲਿਖਤਾ ਆਈ ਲਾਅ ਦਾ ਅਪੀਲ। ਠੀਕ। ਬਾਕੀ ਹੁਣ ਕੀ ਹੋ ਸਕਦਾ ਜੀ, ਕੁਛ ਸਮਝ ਨਹੀਂ ਆਉਂਦਾ। ਬਸ ਇਹ ਤੁਹਾਡੇ ਹੱਕ ਵਿੱਚ ਫੈਸਲਾ ਹੋ ਗਿਆ ਸਰ, ਅਗਰ ਉਹਨੇ ਜੱਜ ਲਿਖਿਆ ਤਾਂ ਕਿ ਉਸ ਅਪੀਲ ਅਲਾਉ ਕਰ ਦਿੱਤੀ, ਇਸ ਮਤਲਬ ਤੁਹਾਡੇ ਹੱਕ ਵਿੱਚ ਫੈਸਲਾ ਦੇ ਦਿੱਤਾ ਸਾ, ਹੁਣ ਤੁਹਾਨੂੰ ਸਿਰਫ ਸਟੇ ਲੱਭ ਜਾਣਾ ਚਾਹੀਦਾ ਸੀ। ਤੇ ਆਮ ਤੌਰ ਪਰ ਜਦੋਂ ਅਪੀਲ ਅਲਾਉ ਹੋ ਜਾਏ ਫਿਰ 3 ਮਹੀਨੇ ਦੇ ਅੰਦਰ ਤੁਹਾਨੂੰ ਸਟੇ ਲੱਭ ਜਾਣਾ, ਅਗਰ ਨਹੀਂ ਲੱਭਣਾ ਤਾਂ ਤੁਸੀਂ ਹੋਮ ਆਫਿਸ ਨੂੰ ਕੇ ਪੁਸ਼ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਸਟੇ ਹੋ ਜਾਏਗਾ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਮਾਕ ਸਰ, ਮੈਂ ਪਹਿਲਾਂ ਵੀ ਕੀਤਾ ਸੀਗਾ ਜੀ, ਮੇਰਾ ਨਾ ਐਕਚੁਅਲੀ ਕੇਸ ਜਿਹੜਾ ਹੈ ਨਾ ਮੇਰੇ ਵਕੀਲ ਨੇ ਰਿਵਿਊ ਚ ਪਾਇਆ ਜੀ, ਜੁਡੀਸ਼ਲ ਰਿਵਿਊ ਦੇ ਵਿੱਚ। ਠੀਕ ਹੈ। ਮੈਂ ਇਹ ਪੁੱਛਣਾ ਸੀਗਾ ਵੀ ਕਿੰਨਾ ਚਿਰ ਲੱਗਾ ਮੈਨੂੰ ਜੁਡੀਸ਼ਲ ਰਿਵਿਊ ਚ ਪਾਇਆ ਨੂੰ, 1 ਸਾਲ ਹੋ ਗਿਆ ਜੀ। ਤੁਹਾਡੀ ਕੱਲ ਦਾ ਸ਼ੁਕਰੀਆ, ਆਮ ਤੌਰ ਪਰ ਜੁਡੀਸ਼ਲ ਰਿਵਿਊ 6-7 ਮਹੀਨੇ ਚ ਫੈਸਲਾ ਹੋ ਜਾਣਾ, ਇਤਨੀ ਜ਼ਿਆਦਾ ਦੇਰ ਨਹੀਂ ਲੱਗਣੀ ਚਾਹੀਦੀ ਸੀ, ਤੇ ਪਰ ਅਗਰ ਸਾਲ ਹੋ ਗਿਆ ਤਾਂ ਉਹਨਾਂ ਨੂੰ ਫਿਰ ਅਪਲਾਈ ਕਰਕੇ ਕਹਿ ਦਿਓ ਕਿ ਤੁਹਾਨੂੰ ਜਲਦੀ ਡੇਟ ਦੇ ਦੇਣ, ਕਿਉਂਕਿ ਆਮ ਤੌਰ ਪਰ ਜੁਡੀਸ਼ਲ ਰਿਵਿਊ 6-7 ਮਹੀਨੇ ਚ ਹੋ ਜਾਣਾ ਉਸਦਾ ਫੈਸਲਾ, ਅਗਰ ਕਿਸੇ ਵਜ੍ਹਾ ਨਾਲ ਨਹੀਂ ਹੋਇਆ ਤਾਂ ਕੋਰਟ ਨੂੰ ਅਪਲਾਈ ਕਰਕੇ ਤੇ ਹੇਅਰਿੰਗ ਡੇਟ ਜਲਦੀ ਵਾਲੀ ਲੈ ਲਿਓ। ਤੁਹਾਡੀ ਕੱਲ ਦਾ ਸ਼ੁਕਰੀਆ, ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਜੀ, ਹਾਂ ਮਲਕੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਮਲਕੀ ਸਾਹਿਬ, ਜਿੱਦਾਂ ਮੈਂ ਵੈਸਟਰ ਆਇਆ ਸੀਗਾ ਨਾ। ਅੱਛਾ। ਤੇ ਮੈਨੂੰ ਅੱਗੇ ਇਮੀਗ੍ਰੇਸ਼ਨ ਇੱਕ ਵਾਰ ਚੈੱਕ ਕੀਤਾ ਸੀਗਾ ਜਿੱਦਾਂ। ਠੀਕ। ਹਾਂਜੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਚੈੱਕ ਕੀਤਾ ਜਿੱਦਾਂ ਦੂਸਰੀ ਵਾਰ, ਤੇ ਹੁਣ ਸਾਈਨਾ ਵਾਸਤੇ ਕਿਹਾ ਜਿੱਦਾਂ। ਅੱਛਾ। ਹਾਂਜੀ, ਤੇ ਉਹਨੂੰ ਮੈਂ ਦੱਸਿਆ, ਮੈਂ ਕਿਹਾ ਜਿੱਦਾਂ ਮੈਂ ਇੰਡੀਆ ਜਿੱਦਾਂ ਜਾਣਾ ਚਾਹੁੰਦਾ, ਮੇਰੀ ਪ੍ਰੋਬਲਮ ਥੋੜੀ ਫੈਮਿਲੀ ਜਿੱਦਾਂ ਨਾ। ਜੀ ਮੈਂ ਸਮਝ ਗਿਆ ਤੁਹਾਡੀ ਕੱਲ ਦਾ ਸ਼ੁਕਰੀਆ। ਅਸੀਂ ਤੁਸੀਂ ਕੋਈ ਨਾ ਕੋਈ ਕੇਸ ਪਾਉਣਾ ਚਾਹੀਦਾ ਸੀ, ਤੇ ਅਗਰ ਕੋਈ ਕੇਸ ਨਹੀਂ ਪਾਇਆ ਫਿਰ ਤੁਹਾਨੂੰ ਐਨੀ ਟਾਈਮ ਵਾਪਸ ਭੇਜਵਾ ਸਕਣਗੇ, ਕਿਉਂਕਿ ਜਦੋਂ ਤੁਸੀਂ ਫੜੇ ਜਾਂਦੇ ਹੋ ਤੇ ਤੁਹਾਨੂੰ ਸਾਈਨਾ ਤੇ ਲਾ ਦੇਣ, ਇਸ ਦੌਰਾਨ ਉਹ ਤੁਹਾਡੇ ਫੋਟੋ ਲੈ ਲੈਣੇ, ਤੁਹਾਡਾ ਟਰੈਵਲ ਡਾਕੂਮੈਂਟ ਬਣਵਾ ਲੈਣੇ, ਤੇ ਜਦੋਂ ਟਰੈਵਲ ਡਾਕੂਮੈਂਟ ਤਿਆਰ ਹੋ ਜਾਏ ਫਿਰ ਐਨੀ ਟਾਈਮ ਤੁਹਾਨੂੰ ਉੱਥੇ ਬਿਠਾ ਲੈਣਗੇ। ਤੁਸੀਂ ਕੋਈ ਨਾ ਕੋਈ ਕੇਸ ਜਿੱਦਾਂ ਜਲਦੀ ਹੋ ਸਕੇ ਇਤਨੀ ਜਲਦੀ ਅਪਲਾਈ ਕਰ ਦਿਓ। ਤੁਹਾਡੀ ਕੱਲ ਦਾ ਸ਼ੁਕਰੀਆ, ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ। ਜੀ ਹੈਲੋ ਜੀ, ਹੈਲੋ ਜੀ, ਕੀ ਪਤਾ ਕਰਨਾ ਹੈ ਜੀ? ਜਿਦਾਂ ਮੇਰੀ ਡੋਟਰ ਦੀ ਵੈਡਿੰਗ ਹੈ, ਜਦੋਂ ਮੈਂ ਸਨ ਨਾ ਇੰਡੀਆ ਨੂੰ ਸਪੋਂਸਰ ਕਰਨਾ ਚਾਹੁੰਦਾ ਹੈ ਆਪਣੀ ਆਂਟੀ ਨੂੰ। ਠੀਕ ਹੈ। ਪਰ ਉਹਦੇ ਕੋਲ ਘਰ ਨੀ ਜਿੱਦਾਂ ਹੈਗਾ ਉਹਦੇ ਨਾਮ ਤੇ, ਜਿੱਦਾਂ ਘਰ ਸਾਡੇ ਨਾਲ ਰਹਿੰਦਾ ਜਿੱਦਾਂ ਆਪਣੀ ਮੰਮੀ ਡੈਡੀ ਨਾਲ,
ਜੀ Yeah. You know, our son got married last year in India, and one of us, we made the application in July, and one of us, they say, yeah, there's an issue with the pay. Now, what it is, he is earning over the pay threshold, but they still, you know, they asked for extra evidence, which we sent them, and it's been 2 months now, and we haven't heard anything back from them. Yeah, thank you for your call. Basically, it doesn't happen like that. If somebody is basically earning more than 1550 per month, it means that 18,600 per annum. So only you need basically your 6 month pay slips and 6 month bank statements. So they want to make sure that money has gone to your bank basically. And the second, they need a letter from the employer. If you got these kind of documents, then basically straight away they issue the visa. So if they have asked any document, if you have provided them, you can basically inquire through internet and through email and find it out what happens, and through internet also you can check the progress of your case. Thank you for the call. Sir, next caller kaun hai? Ji haan ji paaji jidda London to ho reha ji main ji ji te mainu 13 saal ho gaye ji itthe acha te is time main girlfriend apni na te par mere ko jadon main aaya si te mere passport di photo ka dekho theek hai sirf oda number hai ਪਾਸਪੋਰਟ ਹੋਣਾ ਚਾਹੀਦਾ ਕਿ ਜਿਸ ਤੋਂ ਪਤਾ ਚੱਲੇ ਕਿ ਤੁਸੀਂ ਕਿਹੜੇ ਬੰਦੇ ਹੋ ਵੈਸੇ ਨੰਬਰ ਤੇ ਜਾਂ ਫੋਟੋ ਕਾਪੀ ਤੇ ਰਜਿਸਟਰ ਨਹੀਂ ਕਰਨਗੇ ਦੂਜੀ ਗੱਲ ਇਹ ਦੇਖਣਗੇ ਕਿ ਤੁਹਾਡੇ ਕੋਲ ਇੱਥੇ ਲੀਗਲ ਸਟੇ ਹੋਣਾ ਚਾਹੀਦਾ ਦੋ ਚੀਜ਼ਾਂ ਹੋਣ ਤਾਂ ਫਿਰ ਤੁਸੀਂ ਇੱਥੇ ਮੈਰਿਜ ਰਜਿਸਟਰ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਪਾਸਪੋਰਟ ਨਹੀਂ ਹੈ ਜਾਂ ਤੁਹਾਡੇ ਕੋਲ ਲੀਗਲ ਸਟੇਟਸ ਨਹੀਂ ਹੈ ਫਿਰ ਤੁਸੀਂ ਮੈਰਿਜ ਰਜਿਸਟਰ ਨਹੀਂ ਕਰ ਸਕੋਗੇ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਅਸਲਾਮ ਅਲੈਕੁਮ ਜੀ ਵਾਲੇਕੁਮ ਸਲਾਮ ਮਲਕ ਸਾਹਿਬ ਬੋਲ ਰਹੇ ਹੋ ਜੀ ਜੀ अच्छा मैं आपसे एक पूछना चाह रही थी वो जो वेजेस है 18,000 है 500 वो तकरीबन अटी है या उतनी है ਨਹੀਂ ਉਹ ਅਜੇ ਨਹੀਂ ਹਟੀ ਹੈ ਉਸੇ ਚ ਇੱਕ ਕੇਸ ਕੋਰਟ ਚ ਗਿਆ ਸੀ ਤੇ ਉੱਥੇ ਬਹਿਸ ਹੋ ਗਈ ਹੈ ਤੇ ਹੁਣ ਸਿਰਫ ਫੈਸਲੇ ਨਾਲ ਵੇਟ ਕਰ ਰਹੇ ਹਾਂ ਲੇਕਿਨ ਉਹ ਅਗਰ ਫੈਸਲਾ ਹੋਮ ਆਫਿਸ ਦੇ ਖਿਲਾਫ ਹੀ ਹੋ ਗਿਆ ਤਾਂ ਵੀ ਚਾਂਸਿਸ ਨੇ ਹੋਮ ਆਫਿਸ ਲੈ ਕੇ ਅਪੀਲ ਨਾ ਕਰ ਦੇਣ ਤੋ ਅਜੇ ਨਹੀਂ ਹਟਿਆ ਅੱਜ 18,600 ਹੀ ਹੈ ਅਗਰ ਜਦੋਂ ਕੋਈ ਹਟਿਆ ਤਾਂ ਅਸੀਂ ਇਸੇ ਪ੍ਰੋਗਰਾਮ ਹੀ ਤੁਹਾਨੂੰ ਦੱਸ ਦਿਆਂਗੇ ਟੀਵੀ ਹਮੇਸ਼ਾ ਦੇਖਿਆ ਕਰੋ ਤੇ ਜੋ ਹੀ ਕੋਈ ਨਈ ਇਤਲਾਈ ਇਸੇ ਪ੍ਰੋਗਰਾਮ ਹੀ ਤੁਹਾਨੂੰ ਦੱਸ ਦਿਆਂਗੇ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਮਲਕ ਸਾਹਿਬ ਪੁੱਛਣਾ ਸੀਗਾ ਮੈਂ ਵੀ ਜਿੱਦਾਂ 10 ਸਾਲ ਹੋ ਗਿਆ ਜਿੱਦਾਂ ਜਿਹਨਾਂ ਨੂੰ ਆਇਆ ਨੂੰ ਕਹਿੰਦੇ ਨੇ ਵੀ 20 ਸਾਲ ਕਰ ਦਿੱਤੇ 14 ਸਾਲਾਂ ਵਾਲਾ ਕੇਸ ਜਿੱਦਾਂ ਜੀ ਉਹ ਇੱਦਾਂ ਹੀ ਆ ਇੱਕ ਵੀ ਬੱਚਿਆਂ ਬਾਰੇ ਪੁੱਛਣਾ ਸੀਗਾ ਬੱਚਿਆਂ ਦਾ ਜਿਹੜਾ ਕੇਸ ਆ ਜਿਹੜਾ ਉਹ ਕਿੰਨੇ ਸਾਲ ਤੁਸੀਂ ਆਪਾਂ ਲਾ ਸਕਦੇ ਹਾਂ ਬਾਅਦ ਚ ਜੀ ਪਹਿਲੀ ਗੱਲ ਇਹ ਕਿ ਅਗਰ ਤੇ ਇੱਥੇ ਬੱਚੇ ਆ ਜਾਣ ਜਾਂ ਬੱਚਾ ਪੈਦਾ ਹੋ ਜਾਏ ਕੁਝ ਅਰਸੇ ਬਾਅਦ ਤੁਸੀਂ ਅਗਰ ਅਪਲਾਈ ਕਰੋ ਤੇ ਕਰ ਸਕਦੇ ਹੋ ਲੇਕਿਨ ਅਗਰ 7 ਸਾਲ ਬੱਚੇ ਨਾਲ ਪੂਰੇ ਹੋ ਜਾਣ ਤਾਂ ਫਿਰ ਇਮੀਗ੍ਰੇਸ਼ਨ ਰੂਲ ਚ ਆ ਕੇ ਤੁਹਾਨੂੰ ਇੱਥੇ ਸਟੈਪ ਮਿਲ ਜਾਣਾ ਚਾਹੀਦਾ ਲੇਕਿਨ ਅਗਰ ਕੋਈ ਬੱਚਾ ਪੈਦਾ ਹੋ ਜਾਏ ਫਿਰ ਤੁਸੀਂ ਕੇਸ ਪਾ ਸਕਦੇ ਹੋ ਲੀਗਲ ਤਰੀਕੇ ਨਾਲ ਇੱਥੇ ਰਹਿ ਸਕਦੇ ਹੋ ਕਿਉਂਕਿ ਜਦੋਂ ਤੁਸੀਂ ਕੋਈ ਕੇਸ ਅਪਲਾਈ ਕਰਦੇ ਹੋ ਤੁਸੀਂ ਗੌਰਮੈਂਟ ਨੇ ਸਿਸਟਮ ਵਿੱਚ ਆ ਜਾਂਦੇ ਹੋ ਉਸ ਤੋਂ ਬਾਅਦ ਅਗਰ ਕੋਈ ਐਮਨੈਸਟੀ ਜਾਂ ਲੈਗੇਸੀ ਨਿਕਲਣੀ ਉਹ ਤੁਹਾਨੂੰ ਕਵਰ ਕਰ ਦੇਗੀ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਅਸਲਾਮੁਅਲੈਕੁਮ ਜੀ ਵਾਲੇਕੁਮ ਸਲਾਮ जी मैं नवीद बात कर रहा हूँ आगे मैंने कॉल की थी वो कॉल मेरी आधे सवाल के बाद कट हो गई थी जी आपका सवाल काफी लंबा था आपको मैंने बता दिया था कि वो जो मकान है जी तो वो जी, जी वो दो सवाल थे ना एक तो ये था ना कि वो उनका बेटा अभी नहीं है जिन्होंने अपनी वाइफ को बुलाना है जिनका घर पे वो अप्लाई करना चाह रहे हैं ना उधर और रेडी ठीक है जी आपकी कॉल का शुक्रिया मैंने आपको बता दिया था कि आजकल वो इनकम ज्यादा देखते हैं घर को ज्यादा नहीं देखते हैं अगर जिसकी इनकम 22,400 पाउंड है वो कहीं भी अपना घर अफोर्ड कर सकता है वो इनकम पे ज्यादा देखते हैं घर एक फॉर्मेलिटी होती है कॉल का शुक्रिया व्यक्ति साढ़े अगले कॉलर कौन ने जी हेलो जी जी आपसे गल करो जी हेलो जी ਹੈਲੋ ਭਾਜੀ ਮੈਂ ਪੁੱਛਣਾ ਸੀ ਜਿਹੜਾ 7 ਈਅਰ ਦੇ ਬੇਸ ਤੇ ਸੀਗਾ ਬੱਚਿਆਂ ਦਾ ਉਹਦਾ ਇਮੀਗ੍ਰੇਸ਼ਨ ਵਾਲੇ ਨੇ ਹਾਈ ਕੋਰਟ ਵਿੱਚ ਕੇਸ ਲਾਇਆ ਸੀ ਉਹਦਾ ਕੁਛ ਕੀ ਕੋਈ ਡਿਸੀਜਨ ਹੋਇਆ ਜਾਂ ਨਹੀਂ ਹੋਇਆ ਕਿਹੜਾ ਕੇਸ ਲਾਇਆ ਸੀ ਜਿੱਦਾਂ ਹਾਈ ਕੋਰਟ ਚ ਇਮੀਗ੍ਰੇਸ਼ਨ ਲਾਇਆ ਸਾਨੂੰ 7 ਈਅਰ ਦਾ ਜਿੱਦਾਂ ਅਸੀਂ ਨਹੀਂ ਇਹ ਰੱਖ ਸਕਦੇ
नहीं नहीं अजा तक कोई केस नहीं लाया सी इस च सुप्रीम कोर्ट तो एक डिसीजन हो गया सी जुलाई 2012 जो साडा ही एक केस सी जिस सुप्रीम कोर्ट जेडी हाई कोर्ट तो उपर कोर्ट ऑफ अपील होनी है उस तो बड़ी फिर जेडी सारे को बड़ी कोर्ट है कोर्ट ऑफ अपील उतो ये फैसला हो गया सी कि जरा 70 साल नी बेचते होए तो उन्होंने तो स्टे मिल जाना चाहिए ना तो उस बेस से फैसला हो गया सी 2012 विच उस तो बाद फिर 9 जुलाई 2012 इस से जरूरी बन गए सन हुन को केस नहीं लग रहा अलबत्ता हमासल एक कर रहे हैं कि कफसरी केसेस रिफ्यूज कर रहे हैं तो जिन्हें केस रिफ्यूज कर रहे हैं वो कोर्ट रेफर जा सकते हैं होम ऑफिस के खिलाफ ताड़ी कॉल का शुक्रिया देखते हैं नेक्स्ट कॉलर कौन ने जी हां जी सत श्री अकाल जी जी सत श्री अकाल हां जी सर मैं इटली तो बोल रहा हूं जी जी मैं इटली तो बोल रहा हूं जी जी क्या पता करना है जी हां जी मैं सी ना मतलब नॉर्मल मैं रेगुलर हां मतलब सारे पेपर पूरे ने ते मतलब ते मैं जे वीजे लेना चाहवा ता मतलब की मैंने डॉक्यूमेंट चाहिए होंगे जी अथो जी ताड़ी काल दा शुक्रिया अगर तो ताड़े को इटालियन पासपोर्ट नहीं है ते सिर्फ स्टे ताड़े को लगा उते ते तुसी यूके आना चाहो ते फिर वो पूछन के तुसी यूके क्यों जाना चाहने हो अगर ते विजिट वास्ते आना चाहने हो फिर इथु अगर कोई बंदा स्पॉन्सर करना है ते फिर उसने स्पॉन्सरशिप की लोड़ पेनी है अगर किसी फैमिली फ्रेंड या किसी अगर फ्रेंड नु या किसी रिलेटिव नु अगर विजिट करना चाहो ते फिर स्पॉन्सरशिप की तानू लोड़ पेगी लेकिन अगर अपने खर्च ते यूके आना चाहो फिर तानू अपनी बैंक स्टेटमेंट दा शो करनी पेनी है कि मैं हॉलीडे ते यूके जाना चाहना ताड़ी कॉल दा शुक्रिया व्यक्ति नेक्स्ट कॉलर कौन ने जी मैं लगता है कॉल ड्रॉप हुई है व्यक्ति नेक्स्ट कॉलर जी हेलो मालिक साहब जी मैं पहले पूछा जी मैं कहा 14 साल वाला जिहड़ा केस है वो कहंदे भी 20 साल ली कर दता वो ਉਹਦੇ ਵਿੱਚ ਕੀ ਕਰ ਸਕਦੇ ਆ ਜਿੱਦਾਂ ਕਿ ਜਿਹੜੇ ਕਈ ਬੰਦੇ ਮੇਰੇ ਤੋਂ ਸਲਾਹ ਦਿੰਦੇ ਸੀਗੇ ਵੀ ਜਿੱਦਾਂ ਇਦਾਂ ਕਰਕੇ ਵੀ ਉਹ ਵੀ ਇੰਨੇ ਇੰਨਾ ਚਿਰ ਹੋ ਗਿਆ ਜਿਹਨਾਂ ਨੂੰ 15 ਸਾਲ ਹੋ ਗਏ 12 ਸਾਲ ਹੋ ਗਏ ਰਹਿੰਦੇ ਨੂੰ ਤੇ ਉਹਨਾਂ ਦਾ 20 ਸਾਲ ਦਾ ਨਹੀਂ ਹੋ ਸਕਦਾ ਕੁਛ ਜੀ ਤੁਹਾਡੇ ਕੱਲ ਦਾ ਸ਼ੁਕਰੀਆ ਇਸ ਸਿਲਸਿਲੇ ਚ ਕੋਈ 2-3 ਵੀਕ ਪਹਿਲੇ ਵਾਸਤੇ ਦੱਸਿਆ ਸੀ ਕਿ ਅਸੇ ਕੀ ਬਹੁਤ ਬੜਾ ਕੇਸ ਜਿੱਤ ਲਿਆ ਸੀ ਜਿਸ ਨੂੰ ਤਕਰੀਬਨ 40,000 ਲੋਕਾਂ ਨੂੰ ਫਾਇਦਾ ਪਹੁੰਚਿਆ ਸੀ ਉਹ ਇੱਕ ਕੇਸ ਹੀ ਸੀ ਕਿ ਜਿਹਨੇ ਲੋਕਾਂ ਨੂੰ 14 ਸਾਲ ਹੋ ਗਏ ਸਨ ਉਹ ਅਗਰ 14 ਸਾਲ ਦੀ ਬੁਨਿਆਦ ਤੇ ਅਪਲਾਈ ਕਰਦੇ ਸਨ ਤਾਂ ਹੋਮ ਆਫਿਸ ਐਪਲੀਕੇਸ਼ਨ 20 ਈਅਰ ਦੀ ਬੇਸਿਸ ਤੇ ਰਿਫਿਊਜ਼ ਕਰ ਦੇਣੇ ਸਨ ਇਹ ਕੇਸ ਫਿਰ ਕੋਰਟ ਆਫ ਅਪੀਲ ਗਿਆ ਉੱਥੋਂ ਡਿਸੀਜਨ ਹੋਇਆ ਕਿ ਜਿਹੜੇ ਨਏ ਰੂਲ ਬਣਦੇ ਨੇ 20 ਸਾਲ ਵਾਲੇ ਇਹ 14 ਸਾਲ ਵਾਲੇ ਕੇਸ ਤੇ ਅਪਲਾਈ ਨਹੀਂ ਕਰਦੇ ਨੇ ਤੇ ਤੁਸੀਂ ਕਿਸੇ ਵਕੀਲ ਤੋਂ ਐਡਵਾਈਸ ਲੱਭ ਲਿਓ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਵਕੀਲ ਸਾਹਿਬ ਜੀ ਸਤਿ ਸ਼੍ਰੀ ਅਕਾਲ ਹਾਂਜੀ ਸਰ ਮੈਂ ਸਵਾਲ ਪੁੱਛਣਾ ਸੀ ਮੇਰਾ ਫਰੈਂਡ ਹੈ ਜਿੱਦਾਂ ਇੱਕ ਤੇ 6-7 ਸਾਲ ਤੋਂ ਰਹਿ ਰਿਹਾ ਆ ਅੱਛਾ ਹਾਂਜੀ ਤੇ ਉਹ ਅਨਲੀਗਲ ਹੋਇਆ ਜਿੱਦਾਂ ਇੱਥੇ ਹੁਣ ਠੀਕ ਆ ਤੇ ਉਹ ਵੀਜ਼ੇ ਤੇ ਆਇਆ ਸੀਗਾ 6 ਮਹੀਨੇ ਦੇ ਤੇ ਇੱਥੇ ਆ ਕੇ ਉਹਨੇ ਐਕਸਟੈਂਡ ਵੀ ਕਰਵਾ ਲਿਆ ਸੀ ਜਿੱਦਾਂ ਠੀਕ ਠੀਕ ਉਸ ਤੋਂ ਬਾਅਦ ਅਨਲੀਗਲ ਆ ਉਹਦਾ ਪੁਲਿਸ ਰਿਕਾਰਡ ਵੀ ਨਹੀਂ ਹੈਗਾ ਕੋਈ ਅੱਛਾ ਤੇ ਉਹਨਾਂ ਦਾ ਕੋਈ ਇਦਾਂ ਹੋ ਸਕਦਾ ਜਾਂ ਕੋਈ ਪਹਿਲੀ ਗੱਲ ਇਹ ਕਿ ਤੁਹਾਡੇ ਜਿਹੜੇ ਮਿੱਤਰ ਹੈ ਉਹਨਾਂ ਨੂੰ ਇਲੀਗਲ ਨਹੀਂ ਹੋਣਾ ਚਾਹੀਦਾ ਸੀ ਹਮੇਸ਼ਾ ਲੀਗਲ ਤਰੀਕੇ ਨਾਲ ਹੀ ਰਹਿਣਾ ਚਾਹੀਦਾ ਸੀ ਲੇਕਿਨ ਅਗਰ 6-7 ਸਾਲ ਹੋ ਗਏ ਤਾਂ ਕਿਸੇ ਵਕੀਲ ਨੂੰ ਮਿਲ ਕੇ ਆਪਣਾ ਸਟੇ ਰੈਗੂਲਰਾਈਜ਼ ਕਰਨੇ ਨਹੀਂ ਐਪਲੀਕੇਸ਼ਨ ਜਿਹੜਾ ਕੇਸ ਪਾ ਸਕਦੇ ਨੇ ਤੇ ਇਸ ਕੇਸ ਨਾਲ ਇੱਕ ਫਾਇਦਾ ਹੋਏਗਾ ਕਿ ਉਹਨਾਂ ਨੂੰ ਪ੍ਰੋਬਲਮ ਕੋਈ ਇਮੀਗ੍ਰੇਸ਼ਨ ਵੱਲੋਂ ਨਹੀਂ ਹੋਏਗੀ ਕਿ ਅਗਰ ਫੜੇ ਗਏ ਤਾਂ ਇਸ ਲਈ ਤਾਂ ਵਾਪਸ ਭੇਜ ਦੇਣਗੇ ਲੇਕਿਨ ਅਗਰ ਕੋਈ ਕੇਸ ਚੱਲ ਰਿਹਾ ਜਾਂ ਕਿਸੇ ਬੰਦੇ ਦੀ ਅਪੀਲ ਚੱਲ ਰਹੀ ਕਿਸੇ ਕੋਰਟ 'ਚ ਉਸਨੂੰ ਵਾਪਸ ਨਹੀਂ ਭੇਜਦੇ ਨੇ ਤਾਂ ਉਹਨੇ ਕਿਹਾ ਕਿ ਕਿਸੇ ਚੰਗੇ ਵਕੀਲ ਨੂੰ ਮਿਲ ਕੇ ਆਪਣੀ ਕੋਈ ਐਡਵਾਈਸ ਲੈ ਕੇ ਤੇ ਆਪਣੇ ਸਟੇ ਨੂੰ ਰੈਗੂਲਰਾਈਜ਼ ਕਰਵਾ ਲੈਣ ਤੁਹਾਡੀ ਕੱਲ੍ਹ ਦਾ ਸ਼ੁਕਰੀਆ ਵੇਖਦੇ ਹਾਂ ਨੈਕਸਟ ਕਾਲਰ ਕੌਣ ਨੇ ਜੀ ਹੈਲੋ ਜੀ ਮੈਂ ਤੁਹਾਡੇ ਤੋਂ ਇਨਫੋਰਮੇਸ਼ਨ ਲੈਣੀ ਸੀ ਜੀ ਤੇ ਉਹ ਮੈਂ ਪੁੱਛਣਾ ਸੀਗਾ ਵੀ ਮੇਰਾ ਘਰ ਹੈ ਨਹੀਂ ਮੈਂ ਕਾਉਂਸਲ ਘਰ 'ਚ ਰਹਿੰਦੀ ਹਾਂ ਤੇ ਕੰਮ